ठिकर फोर दली ससर प्रभपुर किया बयान तेग बहादुर सीकरिया करी ना किन्हु आन तेग बहादुर के चलत भयो जगत को सो जय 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 सुरलो दर्श तुहारो दर्श तुहारो होए जे सिमरत संकट मिटे जे सिमरत संकट मिटे दर्श तुहारो दर्श तुहारो होए जे सिमरत संकट मिटे जे सिमरत संकट मिटे संकट मिटे
ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸਿੰਘ ਜੀ ਆਪ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਅਦਬ ਸਤਿਕਾਰ ਸਹਿਤ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਦੀ ਆਵਾਜ਼ ਨਹੀਂ ਆਈ ਉਸ ਤੋਂ ਜ਼ਿਆਦਾ ਆਵਾਜ਼ ਤੇ ਬੱਚਿਆਂ ਦੀ ਆ ਰਹੀ ਹੈ ਫਰਜ਼ ਅਦਾ ਨਾ ਕਰੀਏ ਗੁਰਮੁਖੋ ਰਸਮਾਂ ਨਾ ਨਿਭਾਈਏ ਸਿੱਖੀ ਜੀਣ ਦਾ ਨਾਮ ਹੈ ਸਿੱਖੀ ਹੰਡਾਉਣ ਦਾ ਨਾਮ ਹੈ ਸਿੱਖੀ ਕੇਵਲ ਜਾਣਨ ਦਾ ਵਿਸ਼ਾ ਨਹੀਂ ਮਾਨਣ ਦਾ ਵਿਸ਼ਾ ਹੈ ਬੱਚਿਆਂ ਦੀ ਬਹੁਤ ਆਵਾਜ਼ ਆ ਰਹੀ ਹੈ ਕੋਈ ਸੇਵਾਦਾਰ ਉੱਠ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਪਰਾਂ ਖੇਡਣਾ ਇਹਨਾਂ ਨੇ ਹੋਰ ਜਗ੍ਹਾ ਹੈ ਉੱਥੇ ਆਪ ਜੀ ਥੋੜ੍ਹਾ ਜਿਹਾ ਕੰਟਰੋਲ ਕਰੋ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਇਤਿਹਾਸ ਵਿੱਚੋਂ ਆਪ ਜੀ ਨੇ ਜੋ ਸ਼ਹਾਦਤ ਦੇ ਪੰਨੇ ਹਨ ਦਾਸ ਤੋਂ ਪਹਿਲਾਂ ਉਹ ਇਤਿਹਾਸ ਆਪ ਜੀ ਨੇ ਭਾਈ ਸਾਹਿਬ ਜੀ ਤੋਂ ਸਰਵਣ ਕੀਤਾ ਹੈ ਆਓ ਆਪਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ
जो महान गुरमत सिद्धांत अज रूहानी मार्ग के पांधियां वास्ते सहायता करदिया होया उन्हां दे अंग संग होके खड़दिया होया उन्हां दे जीवन दे राह नूं रचना रहे ने उन्हां सिद्धांतां दी अते सतगुरु सच्चे पातशाह जी दे जो पावन 59 शब्द ते 57 श्लोक गुरु ग्रंथ साहिब सच्चे पातशाह जी दे अंदर अंकित हन उन्हां दे विच बख्शिश कीते हुए जिहड़े गुरमत दे गूढ़ उपदेश हन उन्हां दीआं कुछ विचारां आपां सांझियां करनियां ने क्योंकि इतिहास शहादत दा जो है वह आप जी सुन चुके हो। गुरु ग्रंथ साहिब सच्चे पातशाह जी दे अंदर धन गुरु तेग बहादुर सच्चे पातशाह जी दा गौड़ी राग दे अंदर जो सब तो पहला शब्द है आओ उस शब्द का आप कीर्तन करांगे। सब तो जिहड़ा आखरी वचन है उहदा कीर्तन आप हुणे कीता है जिहदे विच गुरु पातशाह जी कहिंदे ने राम नाम उर मैं गहयो जां कै सम नहीं कोय। बड़े ध्यान नाल सुनियो बाणी बड़ा डूंगा विषय सतगुरु सच्चे पातशाह जी दी बाणी दा। परमात्मा दे नाम नूं केवल रसना तक सीमित नहीं रखना इस श्लोक दे विच गुरु तेग बहादुर सच्चे पातशाह जी ने रसना तो अगली गल कीती। सतगुरु सच्चे पातशाह जी कहिंदे राम नाम उर मैं गहयो कहिंदे परमात्मा दे नाम नूं उर कहिंदे आ हिरदे नूं अंदर नूं धुर नूं परमात्मा दे नाम नूं हिरदे नाल फड़ना है। सारी संगत बोलो सतनाम श्री वाहिगुरू। रसना तो शुरुआत होवे कंठ दे विचों नाम अंग के हिरदे तक पहुंच जाए रसना तक बड़ी दुनिया दे सीमित है नाम कंठ करके भी बड़ी दुनिया उची उची नाम जपदी है नाम नूं सलौंदी है पर सतगुरु सच्चे पातशाह जी कहिंदे प्यारिया नाम नूं हिरदे नाल फड़ना है हिरदे विच सांभणा है ते गुरु पातशाह जी कहिंदे उस नाम दी बराबरी दुनिया दी होर कोई भी शक्ति नहीं कर सकदी नाम सब तो उत्तम है नाम सब तो श्रेष्ठ है। राम नाम उर मैं गहयो जां कै सम नहीं कोय जिहदी बराबरी ते कोई खड़दा होया प्रतीत नहीं दिसदा नजर नहीं आउंदा। सतगुरु सच्चे पातशाह जी कहिंदे उहदा सिमरन कीतिआं जीवन दे सारे ही संकट मिट जांदे सब तो वड्डा संकट ते परमात्मा नूं भुलणा ही है। गुरमुखो परमात्मा नूं भुलण तो वड्डा संकट की है परमात्मा दी याद जदों मनुख दे जीवन विचों विसर जांदी है जिथे नाम भुल जांदा है उत्थे हउमै आ जांदी है ते हउमै सारे ही संकटां दा मूल है सारे ही दुखां दा कारण है। धन गुरु तेग बहादुर सच्चे पातशाह जी कहिंदे जिहे सिमरत संकट मिटै उस परमात्मा दा नाम नूं हिरदे विच गह के फड़ उन्हों हिरदे विचों सिमर जिदा सिमरन करके संकट मिट जांदे ने दर्श तुहारो होए उस परमात्मा दे दर्शन हो जांदे ने। सारी संगत बोलो सतनाम श्री वाहिगुरू।
ਇਹਦੇ ਵਾਸਤੇ ਆਰੰਭਤਾ ਕਿੱਥੋਂ ਕਰਨੀ ਪਵੇਗੀ? ਕਿੰਨਾ ਕੁ ਸੌਖਾ ਕੰਮ ਹੈ। ਦੇਖੋ ਆਪਾਂ ਮਾਇਆ ਇਕੱਤਰ ਕਰਕੇ ਗੁਰਪੁਰਬ ਮਨਾ ਲਿਆ, ਪੰਡਾਲ ਲਾ ਲਿਆ, ਲੰਗਰ ਬਣ ਜਾਣਾ, ਆਪਾਂ ਛਕ ਲੈਣਾ। ਮੇਰੇ ਵਰਗਾ ਇੱਥੇ ਇਤਿਹਾਸ ਦੀ ਕਿਤਾਬ ਪੜ੍ਹ ਕੇ ਤੁਹਾਡੇ ਨਾਲ ਇਤਿਹਾਸ ਸਾਂਝਾ ਕਰ ਜਾਏਗਾ। 15-20 ਮਿੰਟ ਦਾ ਸਮਾਂ ਲਾ ਕੇ ਆਪਾਂ ਇਸ ਸ਼ਬਦ ਨੂੰ ਚੇਤੇ ਵੀ ਕਰ ਲਵਾਂਗੇ, ਕੰਠ ਵੀ ਕਰ ਲਵਾਂਗੇ, ਇਹਦੇ ਅਰਥ ਵੀ ਪੜ੍ਹ ਲਵਾਂਗੇ। ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਗੱਲ ਬੜੀ ਔਖੀ ਹੈ, ਬੜੀ ਔਖੀ ਗੱਲ ਹੈ। ਕਿਵੇਂ ਕਹਿੰਦੇ ਨੇ, ਆਓ ਸਾਰੇ ਇੱਕ ਸ਼ਬਦ ਦੇ ਨਾਲ ਜੁੜੀਏ, ਫਿਰ ਵਿਚਾਰ ਅੱਗੇ ਤੋਰਾਂਗੇ, ਕੋਈ ਰਸਨਾ ਵਾਂਝੀ ਨਾ ਰਹੇ ਜੀ। ਜਨ ਨਾਨਕ ਇਹੋ ਖੇਲ ਕਠਨ ਹੈ, ਜਨ ਨਾਨਕ ਇਹੋ ਖੇਲ ਕਠਨ ਹੈ, ਜਨ ਨਾਨਕ ਕਠਨ ਹੈ, ਜਨ ਨਾਨਕ ਇਹੋ ਕਿਨਹੂੰ ਗੁਰ ਮਤ ਜਾਨਾ, ਕਿਨਹੂੰ ਗੁਰ ਮਤ ਜਾਨਾ, ਜਨ ਨਾਨਕ ਖੇਲ ਕਠਨ ਹੈ, ਜਨ ਨਾਨਕ ਖੇਲ ਕਠਨ ਹੈ, ਜਨ ਨਾਨਕ
ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੋਏ ਤਿਆਗ ਦੀ ਗੱਲ ਕਰਦੇ ਆ। ਸਭ ਤੋਂ ਪਹਿਲਾਂ ਤਿਆਗਣਾ ਆਪਾਂ ਬੇਨਤੀ ਕਰਕੇ ਪੁੱਛੀਏ ਸੱਚੇ ਪਾਤਸ਼ਾਹ ਤਿਆਗਣਾ ਕੀ ਹੈ, ਕਿਉਂਕਿ ਬਹੁਤੀ ਵਾਰੀ ਧਰਮ ਦੀ ਦੁਨੀਆਂ ਦੇ ਵਿੱਚ ਉਹਨਾਂ ਲੋਕਾਂ ਨੂੰ ਸਤਿਕਾਰਿਆ ਗਿਆ, ਪੂਜਿਆ ਗਿਆ ਜਿਨ੍ਹਾਂ ਨੇ ਵਸਤਰ ਪਾਉਣੇ ਤਿਆਗ ਦਿੱਤੇ, ਘਰ ਤਿਆਗ ਦਿੱਤਾ, ਪਰਿਵਾਰ ਤਿਆਗ ਦਿੱਤਾ, ਮਾਇਆ ਤਿਆਗ ਦਿੱਤੀ। ਦੁਨੀਆਂ ਦੀਆਂ ਸੁੱਖ ਸਹੂਲਤਾਂ ਨੂੰ ਤਿਆਗ ਕੇ ਉਹ ਘਰ ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਬਖਸ਼ਿਸ਼ ਕਿਰਪਾ ਕਰਕੇ ਦੱਸੋ ਤਿਆਗਣਾ ਕੀ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਗੁਰੂ ਪਾਤਸ਼ਾਹ ਜੀ ਦਾ ਪਹਿਲਾ ਹੀ ਵਚਨ ਦੱਸਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤਿਆਗ ਤੋਂ ਗੱਲ ਸ਼ੁਰੂ ਕਰਦੇ। ਸਾਧੋ ਮਨ ਕਾ ਮਾਨ ਤਿਆਗੋ, ਇਹ ਭਲੇ ਪੁਰਖੋ ਪਰਮਾਤਮਾ ਦੇ ਬਣਾਏ ਹੋਏ ਚੰਗੇ ਇਨਸਾਨੋ ਆਪਣੇ ਜੀਵਨ ਦੇ ਵਿੱਚੋਂ ਮਾਨ ਛੱਡ ਦਿਓ, ਹੰਕਾਰ ਨੂੰ ਤਜ ਦਿਓ, ਹਮੈ ਦੀ ਬਿਰਤੀ ਨੂੰ ਖਤਮ ਕਰ ਦਿਓ। ਧਿਆਨ ਦੇਣਾ ਬੜੇ ਪਿਆਰ ਦੇ ਨਾਲ, ਗੁਰਮੁਖੋ ਗੁਰਮੁਖੀ ਦੇ ਪੰਜਾਬੀ ਦੇ ਦੋ ਅੱਖਰ ਨੇ, ਦੋ ਅੱਖਰਾਂ ਦਾ ਸੁਮੇਲ ਹੈ, ਵਿੱਚ ਕੰਨਾ ਲੱਗਿਆ ਹੋਇਆ। ਮੰਮੇ ਦੇ ਨਾਲ ਕੰਨੇ ਨੂੰ ਜੋੜ ਕੇ ਅੱਗੇ ਨੰਨਾ ਪਾ ਦਈਏ ਤੇ ਬਣ ਜਾਂਦਾ ਮਾਨ। ਧਿਆਨ ਦੇਣਾ, ਕਰਨਾ ਕੀ ਹੈ? ਗੁਰਸਿੱਖ ਦੇ ਜੀਵਨ ਦੀ ਘਾਲਣਾ, ਗੁਰਸਿੱਖ ਦੇ ਜੀਵਨ ਦਾ ਅਭਿਆਸ ਇਸੇ ਗੱਲ ਤੇ ਕੇਂਦਰਿਤ ਹੋਣਾ ਚਾਹੀਦਾ ਹੈ, ਸੈਂਟਰਲਾਈਜ਼ ਹੋਣਾ ਚਾਹੀਦਾ ਹੈ ਕਿ ਇਸ ਮੰਮੇ ਨੂੰ ਮੈਂ ਚੁੱਕ ਕੇ ਪਿੱਛੇ ਕਰ ਦੇਵਾਂ ਤੇ ਨੰਨੇ ਨੂੰ ਅੱਗੇ ਲੈ ਆਵਾਂ। ਇਹ ਮਾਨ ਜਦੋਂ ਮਰ ਜਾਏਗਾ ਫਿਰ ਅੰਦਰ ਨਾਮ ਟਿਕ ਜਾਏਗਾ, ਜਿੱਥੇ ਨਾਮ ਆ ਗਿਆ ਉੱਥੇ ਮਾਨ ਰਹਿੰਦਾ ਹੀ ਨਹੀਂ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਗੱਲ ਬੜੀ ਔਖੀ ਹੈ, ਗੁਰਪੁਰਬ ਮਨਾ ਲੈਣੇ, ਕੀਰਤਨ ਕਰ ਲੈਣਾ, ਸੁਣ ਲੈਣਾ ਹੈ ਤੇ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ। ਪਰ ਸਭ ਤੋਂ ਵੱਡੀ ਬਖਸ਼ਿਸ਼ ਇਹੀ ਹੈ ਕਿ ਆਪਾਂ ਗੁਰੂ ਦੇ ਵਚਨ ਨੂੰ, ਗੁਰੂ ਦੇ ਹੁਕਮ ਨੂੰ ਆਪਣੇ ਜੀਵਨ ਵਿੱਚ ਕਮਾ ਸਕੀਏ। ਜਿੱਥੇ ਮਾਨ ਹੈ ਉੱਥੇ ਨਾਮ ਨਹੀਂ, ਤੇ ਜਿੱਥੇ ਨਾਮ ਆ ਜਾਂਦਾ ਹੈ ਉੱਥੋਂ ਮਾਨ ਮਿਟ ਜਾਂਦਾ ਹੈ। ਮਾਨ ਪਰਾਂ ਹੁੰਦਿਆਂ ਹੀ ਨਾਮ ਆ ਜਾਂਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅੰਦਰ ਬੈਠੇ ਹੋਏ ਭਗਤ ਵੀ ਕਹਿ ਰਹੇ, ਬਚਨ ਕਰ ਰਹੇ ਨੇ। ਕੀ ਕਹਿੰਦੇ ਨੇ ਭਗਤ ਰਵਿਦਾਸ ਜੀ? ਜਬ ਹਮ ਹੋਤੇ ਤਬ ਤੂੰ ਨਾਹੀ, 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 ਅਬ ਤੂੰ ਹੀ ਮੈਂ ਤੱਕ ਮੇਰੀ ਹੋਂਦ, ਜਿੰਨੀ ਦੇਰ ਤੱਕ ਮੇਰਾ ਮਾਨ ਮੇਰਾ ਹੰਕਾਰ ਮੇਰੇ ਅੰਦਰ ਟਿਕਿਆ ਰਿਹਾ, ਉਨੀ ਦੇਰ ਤੱਕ ਮੇਰੇ ਮਾਲਕਾ ਤੂੰ ਮੇਰੇ ਅੰਦਰ ਪ੍ਰਗਟ ਨਹੀਂ ਹੋਇਆ।
ਜਦੋਂ ਤੇਰੇ ਨਾਮ ਨਾਲ ਜੁੜ ਕੇ, ਤੇਰੀ ਯਾਦ ਨਾਲ ਜੁੜ ਕੇ, ਤੇਰੇ ਸਿਮਰਨ ਨਾਲ ਜੁੜ ਕੇ ਤੈਨੂੰ ਪੁਕਾਰਦਾ ਪੁਕਾਰਦਾ ਮੈਂ ਤੇਰੇ ਤੱਕ ਪਹੁੰਚ ਗਿਆ, ਤੇਰੇ ਵਿੱਚ ਸਮਾ ਗਿਆ। ਹੁਣ ਮੈਂ ਨਹੀਂ ਰਿਹਾ, ਹੁਣ ਮੇਰੇ ਵਿੱਚ ਤੂੰ ਹੈ। ਤੂੰ ਹੀ ਬੋਲਦਾ ਹੈ, ਤੂੰ ਹੀ ਦੇਖਦਾ ਹੈ, ਤੂੰ ਹੀ ਸੁਣਦਾ ਹੈ। ਜਿਵੇਂ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ, ਜਦ ਦੇਖਾਂ ਤਦ ਤੂੰ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਧੋ ਮਨ ਕਾ ਮਾਨ ਤਿਆਗੋ। ਮਾਨ ਛੱਡਣਾ ਬੜਾ ਔਖਾ ਗੁਰਮੁਖੋ, ਘਰ ਛੱਡਣਾ ਬੜਾ ਸੌਖਾ ਹੈ, ਲੱਖਾਂ ਰੁਪਏ ਛੱਡਣੇ ਬੜੇ ਸੌਖੇ ਨੇ। ਗੁਰੂ ਪਾਤਸ਼ਾਹ ਜੀ ਨੇ ਇਸ ਤਿਆਗ ਨੂੰ ਤਿਆਗ ਨਹੀਂ ਮੰਨਿਆ। ਗੁਰੂ ਨਾਨਕ ਦੇ ਘਰ ਦਾ ਤਿਆਗ ਕੀ ਹੈ? ਜਦੋਂ ਬੰਦਾ ਲੱਖਪਤੀ ਹੁੰਦਾ, ਕਰੋੜਪਤੀ ਹੁੰਦਾ, ਉਹਦੇ ਅੰਦਰ ਇਸ ਗੱਲ ਦਾ ਮਾਣ ਹੈ ਕਿ ਮੇਰੇ ਕੋਲ ਲੱਖਾਂ ਕਰੋੜਾਂ ਰੁਪਇਆ ਹੈ। ਜਦੋਂ ਉਸ ਪੈਸੇ ਨੂੰ, ਉਸ ਵਿਭੂਤੀ ਨੂੰ ਛੱਡ ਕੇ ਪਰਾਂ ਹੋ ਜਾਂਦਾ ਤੇ ਫਿਰ ਕਹਿੰਦਾ ਮੈਂ ਲੱਖਾਂ ਕਰੋੜਾਂ ਦਾ ਤਿਆਗੀ ਹਾਂ। ਮਾਣ ਤੇ ਉੱਥੇ ਵੀ ਬਣਿਆ ਹੋਇਆ ਨਾ, ਤਿਆਗ ਦਾ ਮਾਣ ਉਸ ਤੋਂ ਵੀ ਖਤਰਨਾਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਮਾਨ ਨੇ ਵੱਡੇ ਵੱਡੇ ਭਗਤੀ ਕਰਨ ਵਾਲਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਸਾਧਾ ਕਰਨ ਵਾਲਿਆਂ ਨੂੰ, ਧਰਮ ਕਮਾਉਣ ਵਾਲਿਆਂ ਨੂੰ ਆਪਣੇ ਰਸਤੇ ਤੋਂ ਤੜਕਾ ਦਿੱਤਾ, ਭਟਕਾ ਦਿੱਤਾ। ਭਗਤ ਕਬੀਰ ਜੀ ਵਚਨ ਕਰਦੇ ਨੇ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਮਾਇਆ ਤਜੀ ਤੋ ਕਿਆ ਭਇਆ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਤਜਿਆ ਨਹੀਂ ਜਾਏ, ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰ ਕਲੇ, ਮਾਨ ਮੁਨੀ ਮੁਨ ਵਰ ਕਲੇ, ਮਾਨ ਸਭੈ ਕੋ ਖਾਏ, ਮਾਨ ਸਭੈ ਕੋ ਖਾਏ, ਮਾਨ ਸਭੈ ਕੋ ਖਾਏ, ਮਾਨ ਸਭੈ ਕੋ ਖਾਏ। ਕਬੀਰ ਮਾਇਆ ਤਜੀ ਤੋਂ ਕਿਆ ਪਿਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰਗ ਲੈ, ਮਾਨ ਸਭੈ ਕੋ ਖਾਏ। ਇਸ ਮਾਨ ਨੇ ਵੱਡੇ ਵੱਡੇ ਮੁਨੀਸਰ, ਵੱਡੇ ਵੱਡੇ ਜਪ ਤਪ ਕਰਨ ਵਾਲੇ ਲੋਕਾਂ ਨੂੰ ਨਿਗਲ ਲਿਆ, ਉਹਨਾਂ ਦਾ ਜਪ ਤਪ ਇਹਨੇ ਖਤਮ ਕਰ ਦਿੱਤਾ। ਇਸ ਕਰਕੇ ਮਾਇਆ ਛੱਡ ਦੇਣੀ ਇਹ ਕੋਈ ਬਹੁਤੀ ਵੱਡੀ ਗੱਲੀ ਨਹੀਂ ਹੈ, ਬਹੁਤ ਵੱਡੀ ਕੋਈ ਪ੍ਰਾਪਤੀ ਨਹੀਂ ਹੈ। ਵੱਡੀ ਪ੍ਰਾਪਤੀ ਹੈ ਮਾਇਆ ਦੇ ਮਾਨ ਨੂੰ ਛੱਡਣਾ। ਤੇ ਗੁਰਮੁਖੋ ਇੱਥੇ ਵੀ ਆਪਾਂ ਭੁਲੇਖਾ ਕਹਿ ਜਾਂਦੇ ਹਾਂ। ਪਹਿਲੀ ਗੱਲ ਸਾਨੂੰ ਇਹ ਸਮਝਣੀ ਪਵੇਗੀ ਕਿ ਮਾਇਆ ਹੈ ਕੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਦੁਨੀਆਂ ਦੀ ਹਰ ਉਹ ਚੀਜ਼ ਜਿਹੜੀ ਤੁਹਾਨੂੰ ਵਾਹਿਗੁਰੂ ਦੇ ਚਰਨਾਂ ਤੋਂ ਦੂਰ ਲੈ ਜਾਵੇ ਉਹ ਮਾਇਆ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਭਾਵ ਦੂਜਾ ਲਾਇਆ। ਮਾਇਆ ਕੇਵਲ ਕਰੰਸੀ ਨਹੀਂ ਹੈ, ਕੇਵਲ ਪੈਸਾ ਨਹੀਂ ਹੈ, ਸੋਨਾ ਚਾਂਦੀ ਨਹੀਂ ਹੈ, ਇਹ ਸਰੀਰ ਵੀ ਮਾਇਆ ਹੈ, ਇਹ ਪਰਿਵਾਰ ਵੀ ਮਾਇਆ ਹੈ। ਜੇ ਸਰੀਰ ਕਰਕੇ ਆਪਾਂ ਵਾਹਿਗੁਰੂ ਦਾ ਨਾਮ ਨਹੀਂ ਜਪਦੇ, ਪਰਿਵਾਰ ਵਿੱਚ ਬਹਿ ਕੇ ਸਾਨੂੰ ਵਾਹਿਗੁਰੂ ਭੁੱਲ ਜਾਂਦਾ ਹੈ,
ਕਾਰੋਬਾਰ ਵਿੱਚ ਬੈਠ ਕੇ ਆਪਾਂ ਮਾਇਆ ਵਿੱਚ ਇਤਨਾ ਖਤਤ ਹੋ ਜਾਂਦੇ ਹਾਂ ਕਿ ਸਾਡੇ ਕੋਲ ਨਿਤਨੇਮ ਕਰਨ ਦਾ, ਬਾਣੀ ਪੜ੍ਹਨ ਦਾ, ਸਿਮਰਨ ਕਰਨ ਦਾ, ਸਤਸੰਗਤ ਕਰਨ ਦਾ ਸਮਾਂ ਨਹੀਂ ਹੈ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਸਭ ਕੁਝ ਮਾਇਆ ਦਾ ਹੀ ਰੂਪ ਹੈ, ਜਿਹੜੀ ਚੀਜ਼ ਤੈਨੂੰ ਵਾਹਿਗੁਰੂ ਤੋਂ ਦੂਰ ਲੈ ਕੇ ਜਾ ਰਹੀ ਹੈ, ਇਹ ਮਾਇਆ ਦਾ ਪ੍ਰਚੰਡ ਰੂਪ ਬਣ ਕੇ ਤੇਰੇ ਜੀਵਨ ਵਿੱਚ ਵਰਤ ਰਹੀ। ਇਸ ਕਰਕੇ ਗੁਰੂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਹਿਲਾ ਹੀ ਬਚਨ ਜੋ ਬਖਸ਼ਿਸ਼ ਕਰਦੇ ਨੇ ਉਹਦੇ ਵਿੱਚ ਹੀ ਬਚਨ ਕਰਦੇ ਨੇ। ਸਾਧੋ ਮਨ ਦੇਖੋ ਬਾਣੀ ਕਿੱਥੇ ਲੈ ਕੇ ਜਾ ਰਹੀ ਹੈ। ਆਪਾਂ ਕਿੱਥੇ ਆ, ਗੁਰਪੁਰਬ ਮਨਾਉਣ ਦਾ ਤਾਂ ਹੀ ਫਾਇਦਾ ਨਾ ਜੇ ਆਪਾਂ ਦੂਰੀ ਨੂੰ ਨਾਪ ਸਕੀਏ। ਬੋਲੋ ਵਾਹਿਗੁਰੂ ਵਾਹਿਗੁਰੂ। ਜਿਹੜਾ ਬੰਦਾ ਕਿਸੇ ਸਫ਼ਰ ਵਾਸਤੇ ਤੁਰਦਾ ਉਹਨੂੰ ਪਹਿਲਾਂ ਇਹ ਪਤਾ ਹੁੰਦਾ ਕਿ ਮੈਂ ਇਤਨੇ ਕਿਲੋਮੀਟਰ ਦੂਰੀ ਤੈਅ ਕਰਨੀ। ਜਿਹੜੇ ਬੰਦੇ ਨੇ ਬੈਠੇ ਰਜਾਈ ਵਿੱਚ ਰਹਿਣਾ, ਤੁਰਨਾ ਹੀ ਨਹੀਂ ਕਿਸੇ ਪਾਸੇ, ਉਹਨੂੰ ਦੂਰੀ ਨਾਪਣ ਦਾ ਲੋੜ ਵੀ ਕੀ ਹੈ, ਫਾਇਦਾ ਵੀ ਕੀ ਹੈ, ਲਾਭ ਵੀ ਕੀ ਹੈ। ਜਿਹੜੇ ਬੰਦੇ ਨੇ ਗੁਰੂ ਦੇ ਵਿੱਚ ਭੇਦ ਹੋਣਾ ਹੈ ਉਹ ਇਸ ਸਾਲ ਜਦੋਂ ਪੁਰਬ ਮਨਾਏਗਾ ਤੇ ਉਹ ਅੰਦਰ ਦੀ ਦੂਰੀ ਨੂੰ ਨਾਪੇਗਾ ਕਿ ਸੱਚੇ ਪਾਤਸ਼ਾਹ ਮੈਂ ਇਤਨੀ ਦੂਰ ਸੀ ਪਿਛਲੇ ਸਾਲ ਤੇ ਮੈਂ ਹੁਣ ਇਤਨੀ ਨੇੜੇ ਆ ਗਿਆ। ਬੋਲੋ ਵਾਹਿਗੁਰੂ। ਤੇ ਜਿਹੜਾ ਬੰਦਾ 20 ਸਾਲ ਪਹਿਲਾਂ ਵੀ ਉੱਥੇ ਖੜਾ ਸੀ, 40 ਸਾਲ ਦਾ ਹੋ ਕੇ ਵੀ ਉੱਥੇ ਖੜਾ ਹੈ, 60 ਸਾਲ ਦਾ ਹੋ ਕੇ ਵੀ ਉੱਥੇ ਖੜਾ ਹੈ, ਉਹ ਤੇ ਰਸਮ ਨਿਭਾ ਰਿਹਾ ਨਾ, ਰਸਮ ਨਿਭਾ ਰਿਹਾ। ਪੰਧ ਕੋਈ ਨਹੀਂ ਤੈਅ ਹੋ ਰਿਹਾ, ਯਾਤਰਾ ਕੋਈ ਨਹੀਂ ਤੈਅ ਹੋ ਰਹੀ, ਸੁਰਤ ਉੱਪਰ ਉੱਠ ਨਹੀਂ ਰਹੀ, ਇਹ ਰੁਕਾਵਟ ਖੜੀ ਹੈ ਸਾਹਮਣੇ, ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ। ਮਹਾਰਾਜ ਜੀ ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਿਨ ਸੁਭਾਗੋ। ਕਾਮ ਤੋਂ ਬਚ ਜਾਈ ਪਿਆਰਿਆ, ਸੰਜਮੀ ਜੀਵਨ ਬਣਾ ਲਈ, ਕ੍ਰੋਧ ਤੋਂ ਬਚ ਜਾਈ, ਸੰਜਮੀ ਜੀਵਨ ਬਣਾ ਲਈ। ਅਗਲਾ ਬਚਨ ਬੜਾ ਧਿਆਨ ਮੰਗਦਾ, ਸੰਗਤ ਦੁਰਜਨ ਕੀ, ਸਾਖਤ ਬੰਦਿਆਂ ਦੀ ਸੰਗਤ, ਮਨਮੁੱਖਾਂ ਦੀ ਸੰਗਤ, ਦੁਰਜਨ ਭੈੜੇ ਬੰਦਿਆਂ ਦੀ ਸੰਗਤ ਚਾਹ ਕੇ ਤੇ ਕਰਨੀ ਕੀ ਹੈ। ਜੇ ਤੈਨੂੰ ਪਤਾ ਲੱਗ ਜੇ ਵੀ ਇੱਥੇ ਦੁਸ਼ਟ ਚੌਂਕੜੀ ਇਕੱਠੀ ਹੋਣ ਲੱਗੀ ਹੈ, ਤੂੰ ਭੱਜ ਜਾਈ, ਭੱਜ ਕੇ ਦੂਰ ਚਲਾ ਜਾਈ ਸਾਰੀ ਸੰਗਤ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਜੀ ਤੇ ਕਹਿੰਦੇ ਸਾਖਤਾਂ ਦੀ ਸੰਗਤ ਬਾਰੇ ਸੁਣ ਕੇ ਤੂੰ ਭੱਜ ਕੇ ਚਲਾ ਜਾਈ,
ਤੇ ਅੱਜ ਦਾ ਸਿੱਖ ਲੱਖਾਂ ਰੁਪਈਏ ਖਰਚ ਕਰਕੇ ਆਪਣੀਆਂ ਧੀਆਂ ਭੈਣਾਂ ਨੂੰ ਸਾਹਮਣੇ ਬਿਠਾ ਕੇ ਸਾਕਤ ਚੌਂਕੜੀ ਨੂੰ ਬੁਲਾ ਕੇ ਕਹਿੰਦਾ ਤੁਸੀਂ ਵੀ ਨੱਚੋ ਮੈਂ ਵੀ ਨੱਚਦਾ ਮੇਰੇ ਬੱਚੇ ਵੀ ਨੱਚਣਗੇ। ਸਿੱਖੀ ਦੀਆਂ ਗੱਲਾਂ ਕਰਨੀਆਂ ਕਿ ਸਿੱਖੀ ਕਮਾਉਣੀ ਹੈ? ਜੇ ਸਿੱਖੀ ਕਮਾਉਣੀ ਹੈ ਤੇ ਝਾੜੂ ਲਾ ਕੇ ਸਫਾਈ ਕਰਨੀ ਪੈਣੀ ਹੈ ਜੀਵਨ ਵਿੱਚੋਂ। ਗੁਰਮੁਖ ਕੂੜੇ ਦੇ ਨਾਲ ਸਾਂਝ ਪਾਵਾਂਗੇ, ਆਪਾਂ ਗੰਦਗੀ ਨਾਲ ਸਾਂਝ ਪਾਵਾਂਗੇ ਤੇ ਅੰਦਰ ਵਾਹਿਗੁਰੂ ਦਾ ਆਸਣ ਕਿਵੇਂ ਲਗਾ ਕੇ ਬੈਠਾਂਗੇ? ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹੇ ਭਲੇ ਪੁਰਖੋ, ਜੇ ਰੱਬ ਦੀ ਪ੍ਰਾਪਤੀ ਵਾਲੇ ਪਾਸੇ ਤੁਰਨਾ ਹੈ, ਜਿਹੜੀ ਖੇਡ ਬੜੀ ਔਖੀ ਹੈ, ਫਿਰ ਇਹਨਾਂ ਰਸਤਿਆਂ ਨੂੰ ਤੈਅ ਕਰਕੇ ਆਈ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਐਨ ਸੁਭਾਗੋ, ਰਾਤ ਵੀ ਤੇ ਦਿਨੇ ਵੀ ਇਸ ਯਤਨ ਵਿੱਚ ਰਹੀ ਕਿ ਮੈਂ ਮਨਮੁੱਖਾਂ ਦੇ ਕੋਲ ਨਹੀਂ ਬੈਠਣਾ, ਰੱਬ ਨੂੰ ਭੁੱਲਿਆ ਹੋਇਆਂ ਦੇ ਕੋਲ ਨਹੀਂ ਬੈਠਣਾ, ਸਾਖਤ ਬੰਦਿਆਂ ਦੀ ਸੰਗਤ ਤੋਂ ਦੂਰੀ ਬਣਾ ਕੇ ਰੱਖਣੀ ਹੈ। ਇਹ ਦੂਸਰਾ ਜਿਹੜਾ ਸਟੈਪ ਹੈ ਨਾ ਸਿੱਖੀ ਦਾ, ਰੱਬ ਦੀ ਪ੍ਰਾਪਤੀ ਦਾ, ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਸਟੈਪ ਦੇ ਉੱਤੇ ਖੜਾ ਨਹੀਂ ਰਹਿਣਾ, ਤੋਂ ਇਸ ਤੋਂ ਅੱਗੇ ਪਾਰ ਜਾਣਾ। ਇਸ ਤੋਂ ਅੱਗੇ ਕੀ ਹੈ? ਉਹ ਵੀ ਬਚਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਰਦੇ ਹੈ। ਸੁਖ ਦੁੱਖ ਸੁੱਖ ਤੇ ਦੁੱਖ
ਜੀਵਨ ਦਾ ਹਿੱਸਾ ਨੇ, ਪਾਰਟ ਆਫ ਲਾਈਫ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਕਾਮ ਕ੍ਰੋਧ ਭੈੜੇ ਪੁਰਸ਼ਾਂ ਦੀ ਸੰਗਤ ਇਹ ਸਭ ਕੁਝ ਛੱਡ ਕੇ ਨਾ ਇਸ ਤੋਂ ਅੱਗੇ ਨਿਕਲ ਜੀ। ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗਾ ਕਿਸ ਤਰ੍ਹਾਂ ਦਾ, ਉਹ ਸਟੈਪ ਕਿੱਦਾਂ ਦਾ ਗੁਰਮਤਿ ਦਾ? ਮਹਾਰਾਜ ਜੀ ਕਹਿੰਦੇ, ਜਿੱਥੇ ਜਾ ਕੇ ਤੂੰ ਸੁੱਖ ਵਿੱਚ ਬਹੁਤਾ ਖੁਸ਼ ਨਹੀਂ ਹੋਣਾ ਤੇ ਦੁੱਖ ਵਿੱਚ ਬਹੁਤਾ ਦੁਖੀ ਨਹੀਂ ਹੋਣਾ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬਚਨ ਪੜ੍ਹ ਸਾਰੇ ਸਕਦੇ ਨੇ, ਗਾ ਸਾਰੇ ਸਕਦੇ ਨੇ, ਪਰ ਕਮਾਏ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਆਓ ਥੋੜਾ ਜਿਹਾ ਇਤਿਹਾਸ ਸਾਹਮਣੇ ਲਿਆਈਏ। ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਦੀ ਧਰਤੀ, ਮਾਤਾ ਨਾਨਕੀ ਜੀ ਦੀ ਕੁੱਖੋਂ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ, ਅੰਮ੍ਰਿਤ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। 1621 ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇੱਕ ਸਿੱਖ ਨੇ ਜਾ ਕੇ ਖਬਰ ਦਿੱਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਘਰ ਸਾਹਿਬਜ਼ਾਦੇ ਦਾ ਜਨਮ ਹੋਇਆ, ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਬਾਲਕ ਦੇ ਦਰਸ਼ਨ ਕਰਨ ਵਾਸਤੇ ਗਏ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ ਆਦਿਕ ਗੁਰਸਿੱਖ ਨਾਲ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਾ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਕੇਵਲ ਦਰਸ਼ਨ ਨਹੀਂ ਕੀਤੇ ਬਲਕਿ ਆਪਣਾ ਸੀਸ ਝੁਕਾਇਆ। ਭਾਈ ਬਿਧੀ ਚੰਦ ਨੇ ਸਵਾਲ ਕਰਤਾ ਸੱਚੇ ਪਾਤਸ਼ਾਹ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਇਹਨਾਂ ਸਾਹਿਬਜ਼ਾਦਿਆਂ ਦਾ ਜਨਮ ਵੀ ਹੋਇਆ ਆਪ ਜੀ ਦੇ ਗ੍ਰਹਿ ਵਿਖੇ, ਪਰ ਸੱਚੇ ਪਾਤਸ਼ਾਹ ਇਹ ਜੋ ਬਾਲਕ ਆਇਆ ਇਹਦੇ ਦਰਸ਼ਨ ਕਰਕੇ ਆਪ ਜੀ ਸੀਸ ਝੁਕਾ ਰਹੇ ਹੋ, ਕਾਰਨ ਕੀ ਹੈ? ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਬਿਧੀ ਚੰਦਾ, ਇਸ ਧਰਤੀ ਦੇ ਉੱਤੇ ਬਹੁਤੀ ਦੁਨੀਆ ਲੈਣ ਦੇਣ ਕਰਕੇ ਆਉਂਦੀ ਹੈ। ਬੋਲੋ ਵਾਹਿਗੁਰੂ। ਕੋਈ ਲੈਂਦਾ ਹੈ, ਕਿਸੇ ਨੂੰ ਦੇ ਦਿੰਦਾ ਹੈ, ਬਹੁਤਿਆਂ ਦਾ ਜਨਮ ਲੈਣ ਦੇਣ ਕਰਕੇ ਹੁੰਦਾ ਹੈ। ਪਰ ਅੱਜ ਜਿਹੜੇ ਸਾਹਿਬਜ਼ਾਦੇ ਨੇ ਵਾਹਿਗੁਰੂ ਦੇ ਹੁਕਮ ਨਾਲ ਸਾਡੇ ਘਰ ਵਿੱਚ ਆਉਣਾ ਕੀਤਾ ਹੈ, ਇਹ ਕੇਵਲ ਤੇ ਕੇਵਲ ਦੇਣ ਵਾਸਤੇ ਆਇਆ। ਇਹਨੇ ਲੈਣਾ ਕੁਝ ਵੀ ਨਹੀਂ, ਇਹਨੇ ਆਪਣਾ ਸਾਰਾ ਕੁਝ ਹੀ ਦੁਖੀਆਂ ਵਾਸਤੇ ਦੇ ਦੇਣਾ। ਸਾਰੇ ਬੋਲੋ ਵਾਹਿਗੁਰੂ। ਵਾਹਿਗੁਰੂ ਬੋਲਿਆ ਕਰੋ ਬੀਬੀਓ, ਭੈਣੋ, ਨਾਲ ਨਾਲ ਹੀ ਜਿੰਨਾ ਇਕੱਠਾ ਕਰ ਲੋਗੇ ਓਨਾ ਹੀ ਕੰਮ ਆਉਣਾ ਹੈ। ਨਾਲ ਨਾਲ ਹੀ ਇਕੱਠਾ ਕਰ ਲਿਆ ਕਰੋ, ਘਰ ਜਾਂਦਿਆਂ ਤੱਕ ਤੇ ਪਤਾ ਨਹੀਂ ਕੀ ਹੋਣਾ ਕੀ ਨਹੀਂ। ਕਬੀਰ, ਕੀਕੜ ਆਟਾ ਗਿਰ ਪਰਿਓ ਕਛੂ ਨਾ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਤੇ ਚੱਕੀ ਪੀਂਦਿਆਂ ਪੈਂਦੀਆਂ ਜਿੰਨੇ ਕੁ ਦਾਣੇ ਖਾ ਗਈ ਨਾ ਮਾਈ, ਉਹ ਅੰਦਰ ਚਲੇ ਗਈ, ਬਾਕੀ ਦਾ ਸਾਰਾ ਹੀ ਆਟਾ ਚਿੱਕੜ ਤੇ ਡੁੱਲ ਗਿਆ ਸੀ। ਹਾਲ ਸਾਡਾ ਵੀ ਇਹੀ ਹੈ, ਬੜਾ ਚਿੱਕੜ ਹੈ ਗਲੀਆਂ ਚ, ਚਿੱਕੜੀ ਚਿੱਕੜ ਹੈ ਗੁਰਮੁਖੋ, ਕੌਣ ਸੁਣਦਾ ਗੁਰੂ ਦੀ ਗੱਲ? ਆਓ, ਚਾਰ ਸਾਲ ਦੇ ਹੋਏ ਅੱਜ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ, ਬਰਾਤ ਚੜ੍ਹੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬੜੀ ਕੀਮਤੀ ਪੁਸ਼ਾਕ ਪਾ ਕੇ ਬਰਾਤ ਦਾ ਹਿੱਸਾ ਬਣ ਕੇ ਤੁਰੇ ਨੇ। ਅੱਜ ਵੀ ਬਰਾਤਾਂ ਬੜੀਆਂ ਚੜ੍ਹਦੀਆਂ, ਪਰ ਸਿੱਖਿਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਬਰਾਤ ਕਿੱਦਾਂ ਚੜ੍ਹਨੀ ਹੈ। ਬੋਲੋ ਵਾਹਿਗੁਰੂ।
ਬਰਾਤ ਚੜ੍ਹਨ ਦੀ ਵੀ ਜਾਚ ਆਉਂਦੀ ਹੈ ਗੁਰਮਤਿ ਵਿੱਚੋਂ। ਉਹ ਬਰਾਤ ਚੜ੍ਹਨ ਵਾਲੇ ਆ ਕਿਤੇ ਹੰਕਾਰ ਦੇ ਵਿੱਚ ਆ ਕੇ ਰਸਤੇ ਵਿੱਚ ਜਾਂਦੇ ਹੋਏ ਗਰੀਬਾਂ ਵੱਲ ਨਫ਼ਰਤ ਦੀ ਨਿਗਾਹ ਨਾਲ ਨਾ ਦੇਖੀ। ਕਿਸੇ ਨੇ ਪਾਟੇ ਕੱਪੜੇ ਪਾਏ ਹੋਏ ਕੋਈ ਫੁੱਟਪਾਥ ਤੇ ਸੁੱਤਾ ਹੋਇਆ ਤੇ ਤੂੰ ਹੰਕਾਰੀ ਬਣ ਕੇ ਕੀਮਤੀ ਪੁਸ਼ਾਕ ਪਾ ਕੇ ਆਪਣੇ ਆਪ ਵਿੱਚ ਫੁੱਲੇ ਨਾ ਸਮਾਉਂਦਾ ਹੋਇਆ ਅਗਾਂਹ ਲੰਘ ਜਾਏ। ਤੈਨੂੰ ਦੁਨੀਆਂ ਦੇ ਰਿਸ਼ਤੇ ਤੇ ਮਿਲ ਜਾਣਗੇ ਪਰ ਰੱਬ ਦਾ ਰਿਸ਼ਤਾ ਨਹੀਂ ਮਿਲਣਾ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹ ਤੇ ਕਹਿੰਦਾ ਜੇ ਮੇਰੇ ਕੋਲ ਆਉਣਾ ਤੇ ਦੁਖੀਆਂ ਦੇ ਵਿਹੜੇ ਤੋਂ ਲੰਘ ਗਿਆ। ਮੇਰੇ ਘਰ ਦਾ ਆਉਣ ਦਾ ਜਿਹੜਾ ਦਰਵਾਜ਼ਾ ਨਾ ਉਹ ਗਰੀਬਾਂ ਦੇ ਵਿਹੜੇ ਵਿੱਚੋਂ ਗੁਜ਼ਰਦਾ ਹੈ ਉਹ ਰਸਤਾ। ਬਰਾਤ ਤੁਰੀ ਜਾਂਦੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕੀ ਦੇਖਿਆ? ਕੁਝ ਬੱਚੇ ਬੜੇ ਚਾਅ ਦੇ ਨਾਲ ਬਾਬਾ ਗੁਰਦਿੱਤਾ ਜੀ ਦੀ ਬਰਾਤ ਦੇਖਣ ਵਾਸਤੇ ਨਾ ਸੜਕ ਦੇ ਦੋ ਪਾਸਿਆਂ ਦੇ ਖੜੇ। ਠੰਡ ਦਾ ਸਮਾਂ, ਇੱਕ ਬੱਚਾ ਤਨੋ ਨੰਗਾ ਹੈ, ਸਰੀਰ ਤੋਂ ਨੰਗਾ ਹੈ, ਕੰਬ ਰਿਹਾ, ਦੰਦ ਵੱਜ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਰਿਹਾ ਨਾ ਗਿਆ, ਤਰਸ ਦੇ ਘਰ ਵਿੱਚ ਆਏ। ਉਸ ਬੱਚੇ ਨੂੰ ਜਾ ਕੇ ਕਹਿੰਦੇ ਤੇਰੇ ਕੋਲ ਕੱਪੜੇ ਨਹੀਂ ਪਾਉਣ ਲਈ, ਕੰਬੀ ਜਾਣਾ। ਹੱਥ ਜੋੜ ਕੇ ਉਹ ਬੱਚਾ ਕਹਿੰਦਾ ਗੁਰੂ ਕੇ ਲਾਲ, ਕਿਹਦੀ ਮਾਂ ਨਹੀਂ ਚਾਹੁੰਦੀ ਕਿ ਮੇਰੇ ਪੁੱਤ ਕੋਲ ਸੋਹਣੀ ਪੁਸ਼ਾਕ ਨਾ ਹੋਵੇ, ਕਿਹਦਾ ਪਿਤਾ ਕਹਿੰਦਾ ਮੇਰੇ ਬੱਚੇ ਨੰਗੇ ਫਿਰਨ, ਪਰ ਘਰ ਵਿੱਚ ਗਰੀਬੀ ਇੰਨੀ ਹੈ, ਛਕਣ ਵਾਸਤੇ ਮਸਾਂ ਭੋਜਨ ਹੀ ਨਸੀਬ ਹੁੰਦਾ, ਸਾਨੂੰ ਗਰੀਬਾਂ ਨੂੰ ਗਰਮ ਕੱਪੜੇ ਕਿੰਨੇ ਲੈ ਕੇ ਦੇ। ਜਦੋਂ ਇੰਨੀ ਗੱਲ ਆਖੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੇਲਾ ਨਹੀਂ ਗਵਾਇਆ ਗੁਰਮੁਖੋ, ਵੇਲਾ ਚਾਹੁੰਦੇ ਤੇ ਘਰੋਂ ਲਿਜਾ ਕੇ ਵੀ ਹੋਰ ਕੱਪੜਾ ਦੇ ਸਕਦੀ ਸੀ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਸੇਵਾ ਦਾ ਵੇਲਾ ਲੰਘ ਗਿਆ, ਸਿਮਰਨ ਦਾ ਵੇਲਾ ਲੰਘ ਗਿਆ, ਮੁੜ ਕੇ ਪਛਤਾਏਗਾ, ਮੁੜ ਕੇ ਹੱਥ ਨਹੀਂ ਆਉਣਾ, ਇਸ ਕਰਕੇ ਵੇਲੇ ਨੂੰ ਸਾਂਭ ਲਈ। ਆਪਾਂ ਵੇਲੇ ਨੂੰ ਨਹੀਂ ਸਾਂਭ ਰਹੇ ਗੁਰਮੁਖੋ, ਆ ਲੰਘ ਜਾਣਾ ਅੱਜ ਦਾ ਦਿਨ, ਬਹੁਤੇ ਲੰਗਰ ਜੀ ਗੇੜੇ ਲਾਈ ਜਾਂਦੇ ਆ, ਵੇਲਾ ਨਹੀਂ ਸਾਂਭ ਰਹੇ। ਤੇ ਮਹਾਰਾਜ ਕਹਿੰਦੇ ਫਿਰ ਰੋਏਗਾ ਪਿਆਰਿਆ, ਵੇਲਾ ਤੈਨੂੰ ਦਿੱਤਾ ਵਾਹਿਗੁਰੂ ਨੇ, ਇਹ ਲੰਘ ਜਾਣਾ। ਫੜਦੇ ਨਾ ਆਪਾਂ ਸਾਰੇ ਬਚਨ। ਕਰਨ ਹੋ ਤੁਸੋ ਨਾ ਕੀਓ, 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 ਪਰ ਚਾਹੀਦਾ ਸੀ ਉਹ ਕੀਤਾ ਹੀ ਨਹੀਂ, ਜੋ ਨਹੀਂ ਸੀ ਕਰਨਾ ਚਾਹੀਦਾ ਉਹੀ ਕਰੀ ਗਿਆ। ਪਰ ਉਹ ਲੋਭ ਕੇ ਫੰਦ, ਲੋਭ ਦੇ ਫੰਦੇ ਚ ਫਸਿਆ ਰਿਹਾ। ਮਹਾਰਾਜ ਜੀ ਕਹਿੰਦੇ ਨਾਨਕ ਸਮਿਓ ਰਮ ਗਏ, ਸਮਾਂ ਮਿਲਿਆ ਸੀ, ਸਮਾਂ ਉਹ ਲੰਘ ਗਿਆ। ਸਾਨੂੰ ਵੀ ਸਮਾਂ ਸੀਮਤ ਮਿਲਿਆ ਹੋਇਆ, ਗੁਰਮੁਖੋ ਲੰਘ ਜਾਣਾ।
ਮਹਾਰੇ ਕਹਿੰਦੇ ਸਮਾਂ ਦਿੱਤਾ ਸੀ ਉਹ ਲੰਘ ਗਿਆ ਅਬ ਕਿਉਂ ਰੋਵਤ ਅੰਧ ਇਹ ਅਗਿਆਨੀ ਮਨਾ ਹੁਣ ਕਿਉਂ ਰੋਣਾ ਜਿਹੜਾ ਤੈਨੂੰ ਸੁਨਹਿਰੀ ਸਮਾਂ ਮਿਲਿਆ ਸੀ ਉਹ ਗਵਾ ਦਿੱਤਾ ਭੰਗ ਦੇ ਭਾਂਡੇ ਲੰਘਾ ਦਿੱਤਾ ਸਮਾਂ ਨਹੀਂ ਗਵਾਇਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੀ ਕੀਮਤੀ ਪੁਸ਼ਾਕ ਲਾ ਕੇ ਉਸ ਗਰੀਬ ਬੱਚੇ ਨੂੰ ਪਹਿਨਾ ਦਿੱਤਾ ਆਪ ਨੰਗੇ ਤਨ ਚਲੇ ਗਏ ਘਰ ਵਾਪਸ ਧੰਨ ਮਾਤਾ ਨਾਨਕ ਜੀ ਪੁੱਛਦੇ ਨੇ ਪੁੱਤਰ ਜੀ ਕੀਮਤੀ ਪੁਸ਼ਾਕ ਕਿੱਥੇ ਛੱਡ ਆਇਓ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ ਸੀ ਮਾਂ ਮੈਂ ਕਿਸੇ ਦੇ ਨੰਗੇ ਤਨ ਨੂੰ ਦੇਖ ਕੇ ਰਹਿ ਨਹੀਂ ਸਕਦਾ ਤੇ ਜਦੋਂ ਇਸ ਗੱਲ ਦੀ ਖਬਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸੀਨੇ ਲਾ ਕੇ ਆਖਿਆ ਸੀ ਬੱਚਿਆ ਜਿਹੜਾ ਕੰਮ ਕਰਨ ਵਾਸਤੇ ਤੂੰ ਸੰਸਾਰ ਤੇ ਆਇਆ ਇੰਨੀ ਛੋਟੀ ਉਮਰ ਦੇ ਵਿੱਚ ਉਹ ਕੰਮ ਸ਼ੁਰੂ ਕਰ ਦਿੱਤਾ ਤਨ ਢਕਣ ਦਾ ਸਾਰੇ ਬੋਲੋ ਵਾਹਿਗੁਰੂ ਇੰਨੀ ਛੋਟੀ ਉਮਰ ਦੇ ਵਿੱਚ ਸ਼ੁਰੂ ਕਰਤਾ ਸਮਕਾਲੀ ਕਵੀ 52 ਕਵੀਆਂ ਦੇ ਵਿੱਚੋਂ ਭਾਈ ਸੈਨਾਪਤ ਜੀ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਗੱਲ ਕਰਦੇ ਆ ਨਾ ਉਹ ਗੱਲ ਇਸ ਤਰ੍ਹਾਂ ਦੀ ਇਸ ਢੰਗ ਦੇ ਨਾਲ ਕਰਦੇ ਆ ਆਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪੜ ਕੇ ਸਾਰੇ ਪੜ੍ਹਿਓ ਇੱਕ ਵਾਰੀ ਪ੍ਰਗਟ ਭਏ ਗੁਰੂ ਤੇਗ ਬਹਾਦਰ ਪ੍ਰਗਟ ਭਏ ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਪ੍ਰਗਟ ਭਏ ਗੁਰੂ ਤੇਗ ਬਹਾਦਰ ਪ੍ਰਗਟ ਭਏ ਗੁਰੂ ਸਗਲ ਸ੍ਰਿਸ਼ਟ ਭੈ ਤਾਪੀ ਚਾਦਰ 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 ਪ੍ਰਗਟ ਭਏ ਗੁਰੂ ਤੇਗ ਬਹਾਦਰ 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 ਕੇਵਲ ਹਿੰਦੂ ਧਰਮ ਦੀ ਨਹੀਂ ਕੇਵਲ ਇੱਕ ਫਿਰਕੇ ਦੇ ਲੋਕਾਂ ਦੀ ਨਹੀਂ ਇੱਕ ਦੇਸ਼ ਦੇ ਲੋਕਾਂ ਦੀ ਨਹੀਂ ਕਵੀ ਜੀ ਕਹਿੰਦੇ ਸਾਰੀ ਸ੍ਰਿਸ਼ਟੀ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਮਨੁੱਖਤਾ ਦੇ ਔਗਣਾਂ ਤੇ ਪਰਦਾ ਪਾਤਾ ਬੋਲੋ ਵਾਹਿਗੁਰੂ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ ਕਰਮ ਧਰਮ ਕੀ ਜਿਨ ਪਤ ਰਾਖੀ ਪ੍ਰਗਟ ਕਰੀ ਕਲਯੁਗ ਮੈਂ ਸਾਖੀ ਚਾਰ ਸਾਲ ਦੀ ਉਮਰ ਦੇ ਵਿੱਚ ਉਹ ਕੰਮ ਸ਼ੁਰੂ ਕਰ ਦਿੱਤਾ ਸਮਾਂ ਆਪਣੀ ਚਾਲ ਚੱਲਦਾ ਗਿਆ ਆਪਣੇ ਤੋਂ ਵੱਡੇ ਭਰਾ ਬਾਬਾ ਅਟਲ ਰਾਏ ਜੀ ਦੀ ਬਚਪਨ ਦੇ ਵਿੱਚ ਆਈ ਗੁਰੂ ਦੇ ਭਾਣੇ ਵਿੱਚ ਹੋਈ ਮੌਤ ਦਾ ਵਿਰਾਗ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਬੜੀ ਗੰਭੀਰਤਾ ਵਿੱਚ ਬੜੀ ਗਹਿਰੀ ਚੁੱਪ ਵਿੱਚ ਬੜੇ ਵਿਰਾਗ ਦੇ ਵਿੱਚ ਲੈ ਗਿਆ ਇਤਿਹਾਸਕਾਰ ਲਿਖਦੇ ਨੇ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਕਿਸੇ ਨੇ ਉੱਚੀ ਬੋਲਦਾ ਹੋਇਆ ਨਹੀਂ ਸੀ ਦੇਖਿਆ ਸੁਣਿਆ ਉੱਚੀ ਹੱਸਦੇ ਹੋਏ ਸੀ ਨਹੀਂ ਕਿਸੇ ਨੇ ਦੇਖਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੀ ਸਮੁੱਚੀ ਬਾਣੀ ਨੂੰ ਵੀ ਆਪਾਂ ਪੜ੍ਹਦੇ ਹਾਂ ਉਹਦੇ ਵਿੱਚੋਂ ਕੇਵਲ ਤਿਆਗ ਵਿਰਾਗ
ਅਤੇ ਰੱਬੀ ਅਨੁਰਾਗ ਦੀਆਂ ਹੀ ਝਲਕਾਂ ਮਿਲਦੀਆਂ। ਆਪਾਂ ਇਸ ਪੰਕਤੀ ਦੀ ਵਿਚਾਰ ਕਰ ਰਹੇ ਹਾਂ ਨਾ, ਸੁੱਖ ਦੁੱਖ ਦੋਨੋਂ ਸਮ ਕਰ ਜਾਣਾ, ਸੁੱਖ ਤੇ ਦੁੱਖ ਨੂੰ ਸਮ ਕਰਕੇ ਜਾਣ। ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੰਗ ਵਿੱਚ ਹਿੱਸਾ ਲੈਂਦੇ ਆ, ਤੇਗ ਦੇ ਜੌਹਰ ਦਿਖਾਉਂਦੇ ਆ, ਬੜੀ ਵਡਿਆਈ ਬੜੀ ਸੋਭਾ ਮਿਲੀ, ਪਰ ਇਸ ਸੋਭਾ ਨੂੰ ਜਜ਼ਬ ਕਰ ਗਏ, ਹਜ਼ਮ ਕਰ ਗਏ। ਇਸੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਲਾਲ ਚੰਦ ਦੀ ਸਪੁੱਤਰੀ ਮਾਤਾ ਗੁਜਰੀ ਜੀ ਦੇ ਨਾਲ ਆਪ ਜੀ ਦੇ ਆਨੰਦ ਕਾਰਜ ਕੀਤੇ ਗਏ। ਧਿਆਨ ਦੇਣਾ, ਦਿਨ ਸ਼ੁਰੂ ਹੋ ਰਹੇ ਨੇ ਗੁਰਮੁਖੋ, ਬਲਕਿ ਸ਼ੁਰੂ ਹੋ ਹੀ ਚੁੱਕੇ ਆ। ਸਮਾਂ ਸਮਾਪਤ ਦਾ, 5-10 ਮਿੰਟ ਸਮਾਪਤੀ ਕਰ ਦਿਆਂਗੇ। ਸੰਗਤ ਨੂੰ ਬੇਨਤੀ ਹੈ ਅਰਦਾਸ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਫਿਰ ਜਾਣਾ ਆਪਣਾ। ਧੰਨ ਮਾਤਾ ਗੁਜਰੀ ਜੀ ਦੇ ਨਾਲ ਇਸੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਨੰਦ ਕਾਰਜ ਹੋਏ। ਇਸ ਤੋਂ ਬਾਅਦ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਦਾ ਉਹ ਸਮਾਂ ਆਇਆ, ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ, ਮਾਤਾ ਨਾਨਕੀ ਜੀ ਨੇ ਹੱਥ ਜੋੜ ਕੇ ਆਖਿਆ ਸੀ, ਸੱਚੇ ਪਾਤਸ਼ਾਹ ਗੁਰਤਾ ਗੱਦੀ ਦੇ ਮਾਲਕ ਤੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਬਣ ਗਏ, ਮੇਰੇ ਪੁੱਤ ਦਾ ਕੀ ਬਣੇਗਾ। ਧਿਆਨ ਦੇਣਾ, ਤੇਗ ਬਹਾਦਰ ਦਾ ਤੇ ਸੁਭਾਅ ਹੀ ਇੱਦਾਂ ਦਾ, ਨਾ ਕਿਸੇ ਨਾਲ ਬਹੁਤਾ ਬੋਲਦੇ ਨੇ, ਨਾ ਕਿਸੇ ਨਾਲ ਬਹੁਤਾ ਇਹਨਾਂ ਦਾ ਰਿਲੇਸ਼ਨ ਹੈ, ਬੜੇ ਗੁਪਤ ਜੇ ਰਹਿੰਦੇ ਆ, ਬਰਾਗ ਵਿੱਚ ਰਹਿੰਦੇ ਆ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ 3 ਬਖਸ਼ਿਸ਼ਾਂ ਮਾਤਾ ਨਾਨਕੀ ਦੀ ਝੋਲੀ ਚ ਪਾਈਆਂ ਸੀ, 3 ਬਖਸ਼ਿਸ਼ਾਂ। ਧਿਆਨ ਦੇਣਾ, ਬਖਸ਼ਿਸ਼ ਸਾਨੂੰ ਵੀ ਮਿਲਦੀ ਹੈ, ਬੀਜ ਮਾਤਰ ਸਭ ਨੂੰ ਮਿਲਦੀ ਹੈ, ਪਰ ਜੇ ਬੀਜ ਨੂੰ ਲਿਜਾ ਕੇ ਆਪਾਂ ਅਲਮਾਰੀ ਚ ਸਾਂਭ ਕੇ ਰੱਖ ਦਈਏ, ਉਹਨੂੰ ਬੀਜੀਏ ਨਾ, ਉਹਨੂੰ ਫਲ ਕਿੱਥੋਂ ਲੱਗਣਾ। ਗੁਰਮੁਖੋ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ 3 ਬਖਸ਼ਿਸ਼ਾਂ ਮਿਲੀਆਂ ਮਾਂ ਦੀ ਝੋਲੀ ਚ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ 1 ਰੁਮਾਲ ਪਾਇਆ, ਤੇ ਗੁਰਮੁਖੋ ਉਹ ਰੁਮਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਬਾਬੇ ਬਕਾਲੇ ਦੀ ਧਰਤੀ ਤੇ ਇੰਨੀ ਬੰਦਗੀ ਕੀਤੀ, ਇੰਨਾ ਨਾਮ ਜਪਿਆ, ਉਹ ਰੁਮਾਲ ਰੁਮਾਲ ਨਾ ਰਿਹਾ, ਉਹ ਸਾਰੀ ਦੁਨੀਆ ਦੀ ਪੱਤ ਢੱਕਣ ਵਾਲੀ ਚਾਦਰ ਬਣ ਗਿਆ। ਅੱਜ ਕਥਾ ਕਰਨ ਵਾਲੇ ਆਉਂਦੇ ਨੇ ਮੇਰੇ ਵੀਰ ਗੁਰੂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਿਆ ਕਰੋ, ਉਹ ਗੁਰੂ ਦੇ ਪਿਆਰਿਓ, ਤੁਸੀਂ ਬੱਸ ਤੇ ਚੜ੍ਹ ਕੇ ਨਾ ਆਇਆ ਕਰੋ, ਗੱਡੀ ਤੇ ਚੜ੍ਹ ਕੇ ਨਾ ਆਇਆ ਕਰੋ, ਕਰੇਨ ਤੇ ਚੜ੍ਹ ਕੇ ਆਇਆ ਕਰੋ, ਕਰੇਨ ਲੈ ਕੇ ਆਇਆ ਕਰੋ, ਬੁਲਡੋਜ਼ਰ ਜਿਹੜਾ ਢਾਹ ਦਿੰਦਾ ਬਿਲਡਿੰਗਾਂ, ਕਿਉਂਕਿ ਕੰਮ ਤੇ ਤੁਸੀਂ ਉਹੀ ਕਰਨਾ ਨਾ। ਨਵਾਂ ਕੁਝ ਬਣਾਉਣ ਜੋਗੇ ਨਹੀਂ, ਤੇ ਜੋ ਕੁਝ ਸਾਡਾ ਪੁਰਾਤਨ ਬਣਿਆ ਹੋਇਆ ਉਹਦੇ ਤੇ ਵੀ ਆਪਾਂ ਬੁਲਡੋਜ਼ਰ ਫੇਰਦੇ ਹਾਂ, ਨਿੰਦਿਆ ਕਰਦੇ ਹਾਂ ਭੋਰਿਆਂ ਦੀ, ਬੰਦਗੀ ਵਾਲੇ ਸਥਾਨਾਂ ਦੀ। ਜੇ ਭੋਰਾ ਬਣ ਗਿਆ ਗੁਰੂ ਦੇ ਪਿਆਰ ਚ, ਯਾਦ ਚ ਬਣ ਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਭਾਵਨਾ ਦੇ ਵਿੱਚ ਸੰਗਤਾਂ ਉੱਥੇ ਜਾਂਦੀਆਂ, ਕਿਸੇ ਨੂੰ ਭਗਤੀ ਕਰਨ ਦੀ, ਸਿਮਰਨ ਕਰਨ ਦੀ ਲਗਨ ਲੱਗਦੀ ਹੈ। ਗੁਰਮੁਖੋ, ਤੁਸੀਂ ਨਹੀਂ ਨਾਮ ਜਪਣਾ, ਨਹੀਂ ਬੰਦਗੀ ਕਰਨੀ, ਇਹ ਤੁਹਾਡੀ ਨਿੱਜੀ ਜ਼ਿੰਦਗੀ ਹੈ, ਦੂਜਿਆਂ ਤੇ ਕਾਹਤੋਂ ਹੁਕਮ ਲਾਗੂ ਕਰਦੇ। ਜਿਹੜਾ ਕੰਮ ਕਦੇ ਵਿਰੋਧੀ ਗੌਰਮੈਂਟ ਨੇ ਕੀਤਾ, ਟੈਂਕ ਲੈ ਕੇ ਉਹ ਪ੍ਰਤੱਖ ਰੂਪ ਦੇ ਵਿੱਚ ਚੜ੍ਹਾਈ ਕਰਕੇ ਗਏ, ਉਹਨਾਂ ਨੇ ਗੁਰੂ ਘਰ ਦੀਆਂ ਇਮਾਰਤਾਂ ਨੂੰ ਨੁਕਸਾਨ ਪਹੁੰਚਾਇਆ, ਉਹੀ ਕੰਮ ਸਿੱਖੀ ਦੇ ਭੇਖ ਦੇ ਵਿੱਚ ਵਿਚਰਨ ਵਾਲੇ ਉਹ ਪ੍ਰਚਾਰਕ ਲੋਕ ਕਰ ਰਹੇ ਨੇ, ਜਿਹੜੇ ਗੁਰਧਾਮ ਸਿੱਖਾਂ ਦੀ ਜਿੰਦ ਜਾਨ ਹਨ ਉਹਨਾਂ ਦੇ ਉੱਤੇ ਅਟੈਕ ਕਰਦੇ ਆ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਸੁਣੀ ਜਾਂਦੇ ਹਾਂ ਬੈਠੇ, ਜਿਹੜੇ ਇਤਿਹਾਸ ਦੇ ਉੱਤੇ ਬਾਬਾ ਦੀਪ ਸਿੰਘ ਦੇ ਸਮੇਂ ਖੰਡਨ ਨਹੀਂ ਹੋਇਆ, ਭਾਈ ਮਨੀ ਸਿੰਘ ਹੋਰਾਂ ਦੇ ਸਮੇਂ ਖੰਡਨ ਨਹੀਂ ਹੋਇਆ। ਧਿਆਨ ਦੇਣਾ,
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਂ ਖੰਡਨ ਨਹੀਂ ਹੋਇਆ। ਅੱਜ ਆਪਾਂ ਪੈਸੇ ਦੇ ਕੇ ਕਰਵਾਉਂਦੇ ਹਾਂ ਕੋਲੋਂ। ਸੋ ਜੇ ਤੋ ਜਾਗੋ ਪਹਿਲੀ ਬਖਸ਼ਿਸ਼ ਜਿਹੜੀ ਰੁਮਾਲ ਮਿਲਿਆ ਸੀ ਉਹ ਬਖਸ਼ਿਸ਼ ਨਾਮ ਜਪ ਜਪ ਕੇ ਚਾਦਰ ਦਾ ਰੂਪ ਲੈ ਗਈ। ਤੇ ਗੁਰਮੁਖੋ ਦੂਜੀ ਬਖਸ਼ਿਸ਼ ਸੀ ਕਟਾਰ, ਉਹ ਕਟਾਰ ਤੇਗ ਦਾ ਰੂਪ ਧਾਰਨ ਕਰ ਗਈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੁਨੀਆਂ ਦੇ ਲੋਕਾਂ ਨੂੰ ਇਹ ਦੱਸ ਗਏ, ਦੁਨੀਆਂ ਦੇ ਲੋਕੋ ਤੇਗ ਚਲਾਉਣ ਵਾਲੇ ਤੇ ਬਹਾਦਰ ਦੁਨੀਆਂ ਵਿੱਚ ਹੋਰ ਬੜੇ ਹੋ ਸਕਦੇ ਨੇ, ਪਰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਬੈਠ ਕੇ ਆਪਣੀ ਰਸਨਾ ਤੋਂ ਕਹੇਗਾ ਕੋਈ ਇਹ ਜਲਾਦ, ਮੈਂ ਕੱਲਾ ਤੇਗ ਚਲਾਉਣ ਦਾ ਧਨੀ ਨਹੀਂ, ਮੈਂ ਤੇਗ ਦਾ ਵਾਰ ਸਹਾਰਨ ਦਾ ਵੀ ਧਨੀ ਹਾਂ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਤੇਗ ਦਾ ਵਾਰ ਸਹਾਰ ਵੀ ਸਕਦਾ, ਇਹਨੇ ਗੁਰੂ ਤੇਗ ਬਹਾਦਰ ਸਾਹਿਬ। ਤੀਜੀ ਜਿਹੜੀ ਬਖਸ਼ਿਸ਼ ਮਿਲੀ ਹੈ ਨਾ ਪੋਥੀ ਦੇ ਰੂਪ ਦੇ ਵਿੱਚ, ਉਸ ਪੋਥੀ ਦਾ ਪਾਠ ਕਰਕੇ ਉਸ ਪੋਥੀ ਦੇ ਵਿੱਚ ਲੁਕੇ ਹੋਏ ਹੀਰੇ ਤੇ ਰਤਨਾਂ ਨੂੰ ਪੜ੍ਹ ਕੇ ਵਿਚਾਰ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ 59 ਸਲੋਕ ਤੇ 57 ਸ਼ਬਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਦਰ ਇਸ ਥਾਲ ਦੇ ਅੰਦਰ ਪਰੋਸ ਕੇ ਸਾਨੂੰ ਦੇ ਦਿੱਤੇ। ਤਿੰਨ ਬਖਸ਼ਿਸ਼ਾਂ ਮਾਤਾ ਨਾਨਕੀ ਦੀ ਝੋਲੀ ਚ ਪਾਈਆਂ, ਤੇ ਨਾਲ ਇਹ ਵਚਨ ਕੀਤਾ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕਿ ਤੁਸੀਂ ਇੱਥੇ ਨਹੀਂ ਰਹਿਣਾ, ਤੁਸੀਂ ਬਕਾਲੇ ਦੀ ਧਰਤੀ ਤੇ ਚਲੇ ਜਾਓ। ਬਾਬਾ ਬਕਾਲਾ ਬਾਅਦ ਚ ਨਾਮ ਪਿਆ, ਪਹਿਲਾਂ ਬਕਾਲਾ ਨਗਰ ਸੀ ਗੁਰਮੁਖ। ਦੇਖੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਪ੍ਰਕਾਸ਼ ਹੈ, ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਲਕਮ ਮਿਲਿਆ, ਕੀਰਤਪੁਰ ਸਾਹਿਬ ਦੀ ਧਰਤੀ ਤੋਂ ਬਖਸ਼ਿਸ਼ ਮਿਲੀ, ਤੇ ਧਿਆਨ ਦੇਣਾ ਉਹ ਸੁੱਖ ਤੇ ਦੁੱਖ ਨੂੰ ਬਰਾਬਰ ਜਾਣਨ ਵਾਲਾ ਸਤਿਗੁਰੂ ਕੇਵਲ ਗੱਲਾਂ ਨਹੀਂ ਕਰਦਾ। ਆਪਾਂ ਸਾਰੇ ਗ੍ਰਸਤੀ ਹਾਂ ਗੁਰਮੁਖੋ, ਸਾਡੇ ਘਰ ਵਿਆਹ ਤੋਂ ਬਾਅਦ 2-4 ਸਾਲ ਔਲਾਦ ਨਾ ਹੋਵੇ, ਬੱਚਾ ਨਾ ਹੋਵੇ, ਸਮਾਜ ਦੇ ਲੋਕ ਵੀ ਗੱਲਾਂ ਕਰਦੇ ਆ, ਪਰਿਵਾਰ ਦੇ ਵਿੱਚ ਵੀ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਦੇਖੋ ਸੁੱਖ ਤੇ ਦੁੱਖ ਨੂੰ ਸਮ ਕਰਕੇ ਜਾਣਨ ਵਾਲੇ ਦੇ 30 ਸਾਲ ਗੁਜ਼ਰ ਗਏ, ਵਿਆਹ ਤੋਂ ਬਾਅਦ ਘਰ ਵਿੱਚ ਬੱਚਾ ਨਹੀਂ ਆਇਆ, ਘਰ ਵਿੱਚ ਔਲਾਦ ਨਹੀਂ ਹੋਈ, ਪਰ ਕਦੇ ਉਹਨੇ ਆਪਣੇ ਮਨ ਨੂੰ ਢਹਿੰਦੀ ਕਲਾ ਵਿੱਚ ਨਹੀਂ ਕੀਤਾ, ਕਦੇ ਰੱਬ ਤੋਂ ਇਹ ਨਹੀਂ ਮੰਗ ਮੰਗੀ ਕਿ ਸੱਚੇ ਪਾਤਸ਼ਾਹ ਮੈਨੂੰ ਪੁੱਤ ਦੇਗਾ ਤੇ ਮੈਂ ਤਾਂ ਸੁਖੀ ਹੋਣਾ। ਇੱਥੇ ਹੀ ਬਸ ਨਹੀਂ, ਜਦੋਂ 30 ਸਾਲਾਂ ਤੋਂ ਬਾਅਦ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰ ਕੌਰ ਜੀ ਦੀ ਕੁੱਖ ਨੂੰ ਭਾਗ ਲੱਗੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ, ਉਸ ਵੇਲੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਨਹੀਂ, ਢਾਕੇ ਦੀ ਧਰਤੀ ਤੇ ਬੈਠੇ ਆ। ਤੇ ਕਿਸੇ ਗ੍ਰਿਸਤੀ ਦੇ ਘਰ ਵਿੱਚ 30 ਸਾਲ ਬਾਅਦ ਪੁੱਤਰ ਆਉਣਾ ਹੋਵੇ ਤੇ ਉਹਨੂੰ ਖਬਰ ਮਿਲੇ ਕਿ ਮੇਰੇ ਘਰ 'ਚ ਪੁੱਤਰ ਆਉਣ ਵਾਲਾ, ਬੱਚਾ ਆਉਣ ਵਾਲਾ, ਉਹਤੇ ਸਭ ਕੁਝ ਛੱਡ ਕੇ ਆਪਣੀ ਧਰਮ ਪਤਨੀ ਦੇ ਕੋਲ ਆਏਗਾ ਨਾ ਕਿ ਇੰਨੇ ਸਾਲਾਂ ਬਾਅਦ ਖੁਸ਼ੀ ਆਉਣੀ ਹੈ, ਸੁੱਖ ਆਉਣਾ ਤੇ ਮੈਂ ਕੋਲ ਜਾਵਾਂ। ਕੋਲ ਤੇ ਕੀ ਆਉਣਾ ਸੀ ਗੁਰਮੁਖੋ, ਇੱਕ ਨਹੀਂ, 2 ਸਾਲ ਨਹੀਂ, 3 ਸਾਲ ਨਹੀਂ, 4 ਸਾਲ ਨਹੀਂ, ਲਗਭਗ 5 ਸਾਲ, 4.5 ਸਾਲ ਦੇ ਹੋ ਗਏ ਸੀ ਗੋਬਿੰਦ ਰਾਏ ਜੀ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਪਹਿਲੀ ਵਾਰੀ ਆਪਣੇ ਪੁੱਤਰ ਦੇ ਦਰਸ਼ਨ ਕਰਦੇ ਆ। ਸਾਰੇ ਬੋਲੋ ਵਾਹਿਗੁਰੂ। ਇਹ ਬਚਨ ਕੇਵਲ ਕਹਿਣ ਮਾਤਰ ਨਹੀਂ, ਕਮਾ ਕੇ ਦਿਖਾਏ ਉਹਨਾਂ ਨੇ, ਕਿਹੜੇ ਬਚਨ ਆਪਾਂ ਪੜ੍ਹ ਰਹੇ ਹਾਂ। ਸੁੱਖ ਦੁੱਖ ਔਰ ਮਾਨ ਅਪਮਾਨ
ਹਰਖ ਸੋਗ ਖੁਸ਼ੀ ਆਈ। 30 ਸਾਲ ਬਾਅਦ ਪੁੱਤ ਦਾ ਜਨਮ, 35 ਸਾਲ ਬਾਅਦ, 30 ਸਾਲ ਤੋਂ ਬਾਅਦ 5 ਸਾਲ ਗੋਬਿੰਦ ਰਾਏ ਜੀ ਦੀ ਉਮਰ ਹੋ ਗਈ ਜਦੋਂ ਪਹਿਲੀ ਵਾਰੀ ਪੁੱਤ ਤੇ ਪਿਤਾ ਦੀ ਮੁਲਾਕਾਤ ਹੋਈ। ਉਸ ਖੁਸ਼ੀ ਨੂੰ ਵੀ ਰੂਹਾਨੀਅਤ ਦੀ ਖੁਸ਼ੀ ਵਿੱਚ ਰੰਗੇ। ਸੁੱਖ ਦੁੱਖ ਦੋਨੋਂ ਸਮ ਕਰ ਜਾਂਦੇ ਔਰ ਮਾਂ ਨੇ ਅਪਮਾਨਾ, ਇਹੀ ਪੌੜੀਆਂ ਨੇ ਗੁਰਮੁਖੋ ਜਿਨ੍ਹਾਂ ਤੋਂ ਚੜ੍ਹ ਕੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਸਿੱਖਣਾ। ਸੁੱਖ ਮਿਲ ਜਾਏ ਜੀਵਨ ਵਿੱਚ, ਆਊਟ ਆਫ ਕੰਟਰੋਲ ਨਹੀਂ ਹੋਣਾ। ਸੁੱਖ ਮਿਲ ਜਾਏ ਕੀ ਕਰਨਾ ਹੈ ਆਪਾਂ ਸਾਰਿਆਂ ਨੂੰ ਪਤਾ ਹੈ। ਸੁੱਖ ਮਿਲ ਗਿਆ ਚਲੋ 10-15 ਮਿੰਟ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਅਰਦਾਸ ਕਰਾਵਾਂਗੇ, ਦੇਖ ਕਰਾਵਾਂਗੇ, ਕੋਈ ਸਹਿਜ ਪਾਠ ਕਰਾ ਲੂ, ਇਸ ਪਾਸੇ ਦਾ ਪਤਾ ਬਹੁਤ ਹੈ। 15% ਸਾਂਝੀ ਗੁਰੂ ਨਾਲ ਕਰ ਲਓ ਖੁਸ਼ੀ, ਬਾਕੀ 85% ਖੁਸ਼ੀ ਰੋਲ ਦਿੱਤੀ ਮਿੱਟੀ ਚ, ਥੋੜੀ ਜਿਹੀ ਗੁਰੂ ਨਾਲ ਸਾਂਝੀ ਕਰ ਲਈ, ਬਾਕੀ ਦੁਨੀਆ ਦੇ ਲੇਖੇ ਲਾ ਤੀ। ਤੇ ਜੇ ਮਿਲ ਗਿਆ ਜੀਵਨ ਵਿੱਚ ਦੁੱਖ ਫਿਰ ਕੀ ਹੁੰਦਾ ਹੈ? ਫਿਰ ਆਪਾਂ ਗੁਰੂ ਨੂੰ ਪਰਮਾਤਮਾ ਨੂੰ ਉਲਾਂਭਾ ਨਹੀਂ ਦੇਣਾ। ਸੁੱਖ ਦੁੱਖ ਦੋਨੋਂ ਸਮ ਕਰ ਜਾਣਾ, ਇਹ ਪਾਠ ਪੜ੍ਹਨਾ ਹੈ, ਹਰ ਰੋਜ਼ ਪੜ੍ਹਨਾ ਹੈ, ਵਾਰ ਵਾਰ ਦ੍ਰਿੜ ਕਰਨਾ ਹੈ, ਜੋ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਸਾਰੇ ਬੋਲਿਓ। ਕਿਤਿਆਂ ਦੁੱਖ ਭੁੱਖ ਸਦ ਮਾਰ, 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 ਇਹ ਪਿਤਾ ਕਿਤਿਆਂ ਦੁੱਖ ਭੋਗ ਸਦ ਮਾਰ, ਇਹ ਪਿਤਾ ਤੇਰੀ ਦਾ ਦਾਰ, ਜੇ ਸੁੱਖ ਦੇ ਤਾਂ ਦੂਜਾ ਅਰਾਧੀ, ਦੁੱਖ ਵੀ ਦੂਜਾ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਸੁੱਖ ਦੁੱਖ ਦੋਨੋਂ ਸਮ ਕਰ ਜਾਣਾ ਔਰ ਮਾਂ ਨੇ ਅਪਮਾਨਾ,
देखो आप धर्म के कार्य करके भी इस चीज फस गए। जे माण ना मिलिया अद्धे तां रुस गए, अद्धियां दा अपमान हो गया उह तां रुस गए। बोलो वाहिगुरु। महाराज जी कहिंदे जिहड़ा माण ते अपमान दे विच फसिया होया है उह सेवक ते है ही नहीं। मोहर लाती महाराज जी कहिंदे माण अपमान मंदे सो सेवक नहीं। ਜਿਹੜਾ ਨਾ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਹੀ ਫਸਿਆ ਹੋਇਆ ਹੈ ਕਿ ਮੈਨੂੰ ਸਰੋਪਾ ਨਹੀਂ ਮਿਲਿਆ, ਮੈਨੂੰ ਮਾਨ ਨਹੀਂ ਮਿਲਿਆ, ਮੇਰਾ ਨਾਮ ਨਹੀਂ ਅਨਾਉਂਸ ਹੋਇਆ, ਮੇਰੀ ਉੱਥੇ ਗਏ ਦੀ ਪੁੱਛ ਪੜਤਾਲ ਨਹੀਂ ਹੋਈ, ਉਹ ਸੇਵਕ ਨਹੀਂ ਬਣ ਸਕਦਾ। ਮਹਾਰਾਜ ਜੀ ਕਹਿੰਦੇ ਗੁਰਮੁਖਾ ਆਪਣੀ ਮੰਜ਼ਿਲ ਤੱਕ ਪਹੁੰਚਣਾ ਤੇ ਇਹ ਸਟੈਪ ਧਿਆਨ ਚ ਰੱਖੀ। ਹਰ ਇੱਕ ਸੋਗ ਤੇ ਰਹਿ ਅਤੀਤਾ ਤਿੰਨ ਜਗ ਤੱਤ ਪਛਾਣਾ। ਬੜੇ ਧਿਆਨ ਨਾਲ ਸੁਣੇ ਹੋਏ ਬਚਨ। ਹਰਖ ਨਾਮ ਹੈ ਖੁਸ਼ੀ ਦਾ, ਸੋਗ ਨਾਮ ਹੈ ਦੁੱਖ ਦਾ। ਕਹਿੰਦੇ ਜੀਵਨ ਵਿੱਚ ਖੁਸ਼ੀ ਆ ਜੇ, ਜੀਵਨ ਵਿੱਚ ਦੁੱਖਾਂ ਦੀਆਂ ਘੜੀਆਂ ਆ ਜਾਣ, ਤੂੰ ਦੋਨਾਂ ਤੋਂ ਅਤੀਤ ਰਹਿਣਾ, ਉੱਪਰ ਉੱਠ ਕੇ ਰਹਿਣਾ। ਕੇਵਲ ਦੁੱਖ ਤੇ ਸੁੱਖ ਨੂੰ ਆਉਂਦੇ ਜਾਂਦੇ ਨੂੰ ਦੇਖੀ ਜਾਣਾ, ਪਰ ਇਹਦੇ ਵਿੱਚ ਗ੍ਰਸਤ ਨਹੀਂ ਹੋਣਾ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਇਸ ਅਵਸਥਾ ਦੇ ਮਾਲਕ ਬਣ ਗਏ, ਉਹਨਾਂ ਨੇ ਜਗਤ ਵਿੱਚ ਆ ਕੇ ਜੀਵਨ ਦੇ ਤੱਤ ਨੂੰ ਪਛਾਣ ਲਿਆ। ਬਾਕੀ ਦੀ ਸਾਰੀ ਦੁਨੀਆਂ ਤੇ ਪਾਣੀ ਰਿੜਕਦੀ ਚਲੀ ਗਈ। ਪਾਣੀ ਰਿੜਕਦਿਆਂ ਰਿੜਕਦਿਆਂ ਬਚਪਨ ਲੰਘ ਗਿਆ, ਜਵਾਨੀ ਲੰਘ ਗਈ, ਬੁਢੇਪਾ ਲੰਘ ਗਿਆ, ਪਾਣੀ ਨੂੰ ਰਿੜਕਦੇ ਰਹੇ, ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਕਹਿੰਦੇ ਜਿਹੜੇ ਗੁਰਮੁਖ ਬਣ ਕੇ ਇਹਨਾਂ ਗੁਣਾਂ ਦੇ ਧਾਰਨੀ ਬਣ ਗਏ, ਉਹਨਾਂ ਨੇ ਜੀਵਨ ਦੇ ਤੱਤ ਨੂੰ ਪਛਾਣ ਲਿਆ, ਤੱਤ ਉਹਨਾਂ ਦੇ ਹੱਥ ਲੱਗਿਆ। ਇਹ ਹੈ ਤੱਤ ਦੀ ਗੱਲ। ਆਪਾਂ ਹੋਰ ਹੀ ਕੁਛ ਕਹੀ ਜਾਂਦੇ ਹਾਂ ਵੀ ਤੱਤ ਦੇ ਪ੍ਰਚਾਰਕ ਨੇ, ਤੱਤ ਦੇ ਪ੍ਰਚਾਰਕ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਇਸ ਤੋਂ ਉੱਪਰ ਦਾ ਕੋਈ ਤੱਤ ਹੈਗਾ ਗੁਰਮੁਖੋ? ਤੱਤ ਕੇਵਲ ਪ੍ਰਚਾਰ ਦੇ ਨਾਲ ਸੰਬੰਧਿਤ ਨਹੀਂ ਹੈ, ਤੱਤ ਜੀਵਨ ਦੀ ਘਾਲਣਾ ਨਾਲ ਸੰਬੰਧਿਤ ਹੈ, ਜੀਵਨ ਕਮਾਉਣ ਦੇ ਨਾਲ ਸੰਬੰਧ ਰੱਖਦਾ ਤੱਤ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਤਿੰਨ ਜਗ ਤੱਤ ਪਛਾਣਾ, ਉਹਨਾਂ ਨੇ ਪਛਾਣ ਲਿਆ ਵੀ ਤੱਤ ਕੀ ਹੈ। ਜਿਹੜੇ ਸੁੱਖ ਵਿੱਚ ਤੇ ਦੁੱਖ ਵਿੱਚ ਇੱਕ ਬਰਾਬਰ ਰਹਿਣਾ ਸਿੱਖ ਗਏ, ਉਹਨਾਂ ਨੂੰ ਤੱਤ ਮਿਲ ਗਿਆ। ਹੁਣ ਅਖੀਰਲੀਆਂ ਪੰਕਤੀਆਂ ਨੇ। ਮਹਾਰਾਜ ਜੀ ਕਹਿੰਦੇ ਇੱਥੇ ਰੁਕਣਾ ਨਹੀਂ, ਅੱਗੇ ਜਾਣਾ ਹੈ। ਧਰਮ ਦੇ ਮਾਰਗ ਦੇ ਪੰਧੀਆ ਦੋ ਚੀਜ਼ਾਂ ਹੋਰ ਨੇ ਬੜੀਆਂ ਵੱਡੀਆਂ ਰੁਕਾਵਟਾਂ ਬਣ ਕੇ ਜੀਵਨ ਨੂੰ ਭਟਕਾਉਣ ਵਾਲੀਆਂ, ਉਹਨਾਂ ਤੋਂ ਵੀ ਸੁਚੇਤ ਰਹੀ ਉਹ ਕਿਹੜੀਆਂ ਨੇ? ਆਓ ਉਹਨਾਂ ਦੀ ਗੱਲ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਰਾਹੀਂ ਫਿਰ ਸਮਾਪਤੀ ਕਰੀਏ। ਸਾਰੇ ਪੜਿਓ ਪਿਆਰ ਦੇ ਨਾਲ। ਕਥਨ ਹੈ
ਉਸਤਤ ਨਿੰਦਾ ਦੋ ਤਿਆਗ ਤਿਆਗ ਤੋਂ ਗੱਲ ਸ਼ੁਰੂ ਕੀਤੀ ਤਿਆਗ ਤੇ ਮੁਕਾਤੀ ਸਾਧੋ ਮਨ ਕਾ ਮਾਨ ਤਿਆਗੋ ਅਖੀਰ ਵਿੱਚ ਫਿਰ ਕਹਿੰਦੇ ਨੇ ਉਸਤਤ ਵੀ ਛੱਡ ਦਿਓ ਤੇ ਨਿੰਦਾ ਵੀ ਛੱਡ ਦਿਓ ਧਿਆਨ ਦੇਣਾ ਚਲੋ ਨਿੰਦਿਆ ਦੇ ਤੇ ਪਤਾ ਸਾਰਿਆਂ ਨੂੰ ਵੀ ਨਿੰਦਿਆ ਮਾੜੀ ਹੁੰਦੀ ਹੈ ਪਤਾ ਸਾਰਿਆਂ ਨੂੰ ਵੀ ਨਿੰਦਿਆ ਬੜੀ ਮਾੜੀ ਹੈ ਗੁਰੂ ਸਾਹਿਬ ਨੂੰ ਪੁੱਛੋ ਸੱਚੇ ਪਾਤਸ਼ਾਹ ਜਿਹੜੇ ਮਾੜੇ ਬੰਦੇ ਨੇ ਜਿਹੜੇ ਮਾੜੇ ਬੰਦੇ ਨੇ ਸੱਚ ਵਿੱਚ ਉਹਨਾਂ ਦੀ ਨਿੰਦਿਆ ਵੀ ਨਹੀਂ ਕਰਨੀ ਮਹਾਰਾਜ ਕਹਿੰਦੇ ਨਹੀਂ ਕਰਨੀ ਬੋਲੋ ਵਾਹਿਗੁਰੂ ਅੱਜ ਸਾਡੇ ਪ੍ਰਚਾਰਕ ਗੁਰਮਤਿ ਸਮਾਗਮਾਂ ਦੇ ਨਾਮ ਦੇ ਉੱਤੇ ਨਿੰਦਿਆ ਸਮਾਗਮ ਕਰ ਰਹੇ ਨੇ ਕਿਸੇ ਡਿੱਗੇ ਹੋਏ ਨੂੰ ਚੁੱਕਣਾ ਕੋਈ ਮਾੜੀ ਗੱਲ ਨਹੀਂ ਚੁੱਕਣਾ ਹੈ ਗੁਰੂ ਸਾਹਿਬ ਨੇ ਵੀ ਇਹੀ ਕੰਮ ਕੀਤਾ ਉਹਨਾਂ ਨੇ ਵੀ ਪ੍ਰਚਾਰ ਕੀਤਾ ਪਰ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ ਉਹਦੇ ਔਗਣਾਂ ਦਾ ਇਜ਼ਹਾਰ ਕਰਨਾ ਇਹ ਤੇ ਨਿੰਦਿਆ ਦਾ ਹੀ ਰੂਪ ਮੰਨਿਆ ਜਾਏਗਾ ਨਾ ਗੁਰਮੁਖ ਸੱਚੇ ਪਾਤਸ਼ਾਹ ਕਿਰਪਾ ਕਰਕੇ ਦੱਸ ਦਿਓ ਜਿਹੜੇ ਮਨਮੁਖ ਬੰਦੇ ਨੇ ਬਿਲਕੁਲ ਜਿਹੜੇ ਨਿੰਦਣੀ ਕਰਮ ਕਰਦੇ ਨੇ ਦਿਨ ਰਾਤ ਉਹਨਾਂ ਦੀ ਨਿੰਦਿਆ ਕਰਨੀ ਅਲਾਓ ਕਰੋਗੇ ਤੁਸੀਂ ਮਹਾਰਾਜ ਕਹਿੰਦੇ ਨਹੀਂ ਇੱਕੋ ਹੀ ਬਚਨ ਦੇ ਵਿੱਚ ਨਿਬੇੜਾ ਕਰ ਦਿੱਤਾ ਸਾਹਿਬ ਜੀ ਕਹਿੰਦੇ ਨਿੰਦਾ ਭਲੀ ਕਿਸੇ ਦੀ ਨਹੀਂ ਕਿਸੇ ਦੀ ਵੀ ਨਿੰਦਿਆ ਮਾੜੀ ਨਿੰਦਾ ਭਲੀ ਕਿਸੇ ਦੀ ਨਹੀਂ ਕਰਦੇ ਕੌਣ ਨੇ ਕਰਦੇ ਕੌਣ ਨੇ ਮਹਾਰਾਜ ਨੇ ਉਹਨਾਂ ਦਾ ਨਾਂ ਲਿਆ ਸੀ ਜਿਹੜੇ ਮਨਮੁਖ ਨੇ ਜਿਹੜੇ ਮੁਗਧ ਨੇ ਮੂਰਖ ਨੇ ਪਰ ਇੱਥੇ ਪ੍ਰਚਾਰਕ ਵੀ ਨਿੰਦਿਆ ਕਰਨ ਵਾਲੇ ਪਾਸੇ ਲੱਗੇ ਹੋਏ ਆ ਜਿਨ੍ਹਾਂ ਨੂੰ ਸਿਆਣੇ ਮੰਨਦੇ ਹੋ ਤੁਸੀਂ ਉਹ ਵੀ ਨਿੰਦਕ ਬਣੇ ਹੋਏ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨਿੰਦਾ ਭਲੀ ਕਿਸੇ ਦੀ ਨਾਹੀ ਮਨਮੁਖ ਮੁਗਧ ਕਰਨ ਮੋਹ ਕਾਲੇ ਤਿੰਨ ਨਿੰਦਕਾਂ ਨਰਕੇ ਘੋਰ ਭਵਨ ਨਿੰਦਿਆ ਤੇ ਮਾੜੀ ਹੈ ਉਹਨੂੰ ਤੇ ਛੱਡਣਾ ਹੀ ਹੈ ਮਹਾਰਾਜ ਕਹਿੰਦੇ ਉਸਤਤ ਨੂੰ ਵੀ ਛੱਡ ਦੇ ਉਸਤਤ ਵੀ ਛੱਡ ਦੇ ਧਿਆਨ ਦੇਣਾ ਕਿਸੇ ਦੀ ਖੁਸ਼ਾਮਦ ਕਰਨ ਵਾਸਤੇ ਕੀਤੀਆਂ ਹੋਈਆਂ ਗੱਲਾਂ ਉਸਤਤ ਹਨ ਪਰ ਕਿਸੇ ਦੇ ਗੁਣਾਂ ਨੂੰ ਦੇਖ ਕੇ ਉਹਨਾਂ ਗੁਣਾਂ ਦਾ ਪ੍ਰਗਟਾਵਾ ਸੰਸਾਰ ਵਿੱਚ ਕਰਨਾ ਇਹ ਵਡਿਆਈ ਹੈ ਉਸਤਤ ਕਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਪਰਮਾਤਮਾ ਦੀ ਉਸਤਤ ਕਰ ਉਸਤਤ ਮਨ ਮੈਂ ਕਰ ਨਿਰੰਕਾਰ ਕਰ ਮਨ ਮੇਰੇ ਸਤ ਵਿਵਹਾਰ ਉਸਤਤ ਨਿੰਦਾ ਦੋ ਤਿਆਗ ਹੈ ਜੇ ਤੇਰੀ ਕੋਈ ਨਿੰਦਿਆ ਕਰੀ ਜਾਂਦਾ ਉਹਦੀ ਵੀ ਪਰਵਾਹ ਨਾ ਕਰ ਇਸ ਗੱਲ ਦੀ ਵੀ ਆਸ ਨਾ ਕਰਕੇ ਮੇਰੀ ਉਸਤਤ ਹੋਵੇ ਮੇਰੀ ਵਡਿਆਈ ਹੋਵੇ ਇਸ ਤੋਂ ਵੀ ਉੱਪਰ ਉੱਠ ਜਾ ਪਰਾਂ ਹੋ ਜਾ ਉਸਤਤ ਨਿੰਦਾ ਦੋ ਤਿਆਗ ਹੈ ਸੱਚੀ ਪਾਤਸ਼ਾਹ ਛੱਡ ਦਿਆਂਗੇ ਫਿਰ ਕੀ ਕਰਨਾ ਫਿਰ ਵਿਹਲੇ ਨਹੀਂ ਰਹਿਣਾ ਇਸ ਤੋਂ ਅੱਗੇ ਦੀ ਖੋਜ ਵਿੱਚ ਲੱਗ ਜਾਣਾ ਹੈ ਖੋਜੈ ਪਦ ਨਿਰਵਾਨਾ ਖੋਜੀ ਬਣਨਾ ਹੈ ਰਿਸਰਚਰ ਬਣਨਾ ਹੈ ਅੰਤਰ ਆਤਮੇ ਆਪਣੇ ਆਪੇ ਦੀ ਖੋਜ ਕਰਨੀ ਹੈ ਆਪਣੇ ਸਰੂਪ ਨੂੰ ਜਾਣਨਾ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਖੋਜ ਦਾ ਰਸਤਾ ਵੀ ਸਾਨੂੰ ਦੱਸ ਦਿੱਤਾ ਕਾਹੇ ਦੇ ਬਨ ਖੋਜਣ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਂ ਹੀ ਸੰਗ ਸਮਾਈ ਉਹ ਪਮਦ ਜਿਉ ਵਾਸ ਬਸਤ ਹੈ ਮੁਕਰਮ ਹੈ ਜੈਸੇ ਛਾਈ ਤੈਸੇ ਹੀ ਹਰ ਬਸੈ ਨਿਰੰਤਰ ਘੱਟ ਹੀ ਖੋਜੋ ਭਾਈ ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਨਾ ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸ਼ਬਦ ਗਾ ਕੇ ਪੜ੍ਹਨ ਵਾਲੇ ਬੜੇ ਹੋਣਗੇ ਯਾਦ ਕਰਨ ਵਾਲੇ ਵੀ ਬੜੇ ਹੋਣਗੇ ਅਰਥ ਕਰਨ ਵਾਲੇ ਵੀ ਬੜੇ ਹੋਣਗੇ ਪੁਰਬ ਮਨਾਉਣ ਵਾਲੇ ਵੀ ਬੜੇ ਹੋਣਗੇ ਪਰ ਗੱਲ ਅਸਲ ਵਿੱਚ ਹੈ ਬੜੀ ਔਖੀ ਹੈ ਜਨ ਨਾਨਕ ਇਹ ਖੇਲ ਕਠਿਨ ਹੈ ਹੋਰ ਓਦਾਂ ਕੀ ਸਿੱਖੀ ਕਮਾਉਣੀ ਔਖੀ ਹੈ ਕੋਈ ਪੱਗ ਬੰਨਣੀ ਕੋਈ ਔਖੀ ਨਹੀਂ ਗੁਰਮੁਖੋ ਕਕਾਰ ਪਾਲੋ ਕਈ ਬੰਦੇ ਵਕਤ ਦੀ ਹਵਾ ਨਾਲ ਪਾ ਲੈਂਦੇ ਆ ਦੇਖਾ ਦੇਖੀ ਪਾ ਲੈਂਦੇ ਆ ਕਈਆਂ ਨੇ ਵੱਡੀਆਂ ਵੱਡੀਆਂ ਦਸਤਾਰਾਂ ਸਜਾ ਲਈਆਂ ਹਵਾ ਇੱਦਾਂ ਦੀ ਚੱਲ ਪਈ
ਪਰ ਆਪਣੀਆਂ ਜੜ੍ਹਾਂ ਦਾ ਪਤਾ ਨਹੀਂ, ਰੂਟਸ ਦਾ ਪਤਾ ਨਹੀਂ, ਮੂਲ ਦਾ ਪਤਾ ਨਹੀਂ। ਤੇ ਇਸ ਕਰਕੇ ਹਰ ਬੰਦਾ ਉਪਦੇਸ਼ਕ ਬਣ ਕੇ ਦੂਜਿਆਂ ਤੱਕ ਉਪਦੇਸ਼ ਡਿਲੀਵਰ ਕਰ ਰਿਹਾ ਹੈ, ਹਰ ਬੰਦਾ ਬੋਲੀ ਜਾ ਰਿਹਾ, ਸੁਣਨ ਵਾਲੇ ਘੱਟ ਗਏ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਗੁਰਮੁਖੋ, ਪਰ ਇਹ ਜਿਹੜੀ ਪ੍ਰੇਮ ਦੀ ਖੇਡ ਹੈ ਨਾ, ਸਿੱਖੀ ਦੀ ਖੇਡ ਹੈ, ਇਹ ਸੀਸ ਵਾਰਨ ਵਾਲੀ ਜਿਹੜੀ ਖੇਡ ਹੈ, ਬੜੀ ਔਖੀ ਹੈ। ਜਨ ਨਾਨਕ ਇਹ ਖੇਲ ਕਠਿਨ ਹੈ, ਕਿੰਨਾ ਨੇ ਜਾਣਿਆ, ਕਿੰਨਾ ਨੇ ਜਾਣਿਆ ਗੁਰਮੁਖੋ। ਜੇ ਜਾਣਨਾ ਚਾਹੁੰਦੇ ਹੋ ਤੇ ਇਹ ਪਦਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਲਓ, ਕਿਨਹੂੰ ਗੁਰਮੁਖ ਜਨ ਅੰਮ੍ਰਿਤ ਛਕੋ ਸਿੰਘ ਸਜੋ ਗੁਰੂ ਵਾਲੇ ਬਣੋ, ਫਿਰ ਪਤਾ ਲੱਗੇਗਾ ਕਿ ਸਿੱਖੀ ਦੀ ਖੇਡ ਕੀ ਹੈ ਤੇ ਕਿਵੇਂ ਖੇਡੀ ਜਾਂਦੀ ਹੈ। ਆਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀਆਂ ਦੋ ਪੰਕਤੀਆਂ ਮੈਂ ਹੋਰ ਪੜਾਂਗਾ ਧਾਰਨਾ ਦੇ ਰੂਪ ਵਿੱਚ, ਸਾਰੀ ਸੰਗਤ ਨੇ ਬੋਲਣਾ ਹੈ। ਸੱਚੇ ਪਾਤਸ਼ਾਹ ਖੇਡ ਤੇ ਬਾਕੀ ਬੜੀ ਔਖੀ ਹੈ, ਅਸੀਂ ਤੇ ਗੁਰਦੁਆਰੇ ਜਾਂਦੇ ਹਾਂ ਸਿੱਖੀ ਦੀ ਖੇਡ ਖੇਡਣ ਵਾਸਤੇ, ਉੱਥੇ ਜਾ ਕੇ ਜਾਂਦੇ ਹੀ ਲੋਟ ਪੁੱਟ ਹੋ ਕੇ ਡਿੱਗ ਜਾਂਦੇ ਹਾਂ, ਪਤਾ ਨਹੀਂ ਲੱਗਦਾ ਮਨ ਤਿਲਕਦਾ ਕਿੱਧਰ ਨੂੰ ਕਿੱਧਰ ਚਲੇ ਜਾਂਦਾ, ਆਏ ਹਾਂ ਸਤ ਸੰਗਤ ਕਰਨ ਵਾਸਤੇ, ਹੋਈ ਛੋਰ ਜਾਂਦਾ। ਸੱਚੇ ਪਾਤਸ਼ਾਹ ਕਿਰਪਾ ਕਰਕੇ ਦੱਸੋ ਇਹ ਖੇਡ ਕਿਵੇਂ ਖੇਡੀ ਜਾ ਸਕਦੀ ਹੈ, ਕੌਣ ਹੈ ਜਿਹੜਾ ਇਸ ਖੇਡ ਨੂੰ ਕਾਮਯਾਬੀ ਨਾਲ ਖੇਡ ਸਕਦਾ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਸਾਰੇ ਪੜ੍ਹੋ ਪਿਆਰ ਨਾਲ, ਕੋਈ ਰਸਨਾ ਬਾਂਧੀ ਨਾ ਰਹੇ। ਗੁਰ ਕਿਰਪਾ ਜੇ ਨਰਕ ਕੀਨੀ, ਗੁਰ ਕਿਰਪਾ ਕਿਰਪਾ ਵੱਲ ਦੇਖੋ ਗੁਰਮੁਖੋ, ਗੁਰੂ ਦੀ ਬਖਸ਼ਿਸ਼ ਵੱਲ ਨਿਗਾਹ ਧਿਆਨ ਜੋੜ ਕੇ ਰੱਖੋ, ਗੁਰੂ ਦੇ ਹੱਥਾਂ ਵੱਲ ਤੱਕੋ। ਗੁਰਪ੍ਰਸਾਦ ਤੋਂ ਬਿਨਾਂ, ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਖੇਡ ਪ੍ਰੇਮ ਦੀ, ਸਿੱਖੀ ਦੀ, ਸਿਦਕ ਦੀ ਕੋਈ ਖੇਡ ਨਹੀਂ ਸਕਦਾ। ਗੁਰ ਕਿਰਪਾ ਜੇ ਨਰਕੋ ਕੀਨੀ, ਤਹਿ ਇਹ ਜੁਗਤ ਪਛਾਣੀ, ਉਹਨਾਂ ਨੇ ਇਸ ਜੁਗਤ ਨੂੰ ਪਛਾਣ ਲਿਆ। ਤੇ ਇੱਥੇ ਪਛਾਣਨ ਵਾਲਾ ਕੇਵਲ ਪਛਾਣਦਾ ਹੀ ਨਹੀਂ,
ਉਹ ਮਾਣਦਾ ਹੈ ਤੇ ਮਾਣਦਾ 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 ਨਾਨਕ ਲੀਨ ਭਇਓ ਗੋਬਿੰਦ ਸਿੰਘ ਲੀਨ ਹੀ ਹੋ ਗਿਆ ਉਹਦਾ ਰੂਪ ਹੀ ਬਣ ਗਿਆ ਹਰ ਹਰ ਜਨ ਦੋਈ ਏਕ ਹੈ ਬਿਬ ਵਿਚਾਰ ਕਛ ਨਾਹੀ ਜਲ ਤੇ ਉਪਜਤ ਰੰਗ ਜਿਉਂ ਜਲ ਹੀ ਵਿਖੈ ਸਮਾਹੀ ਨਾਨਕ ਲੀਨ ਭਇਓ ਗੋਬਿੰਦ ਸਿਉਂ ਜਿਉਂ ਪਾਨੀ ਸੰਗ ਪਾਨੀ ਉਹਦੇ ਉਹਦਾ ਰੂਪ ਬਣ ਗਿਆ ਹੁਕਮ ਆਇਆ ਸੀ ਸਾਹਿਬਜ਼ਾਦਿਆਂ ਦੀ ਗੱਲ ਕਰਿਓ ਗੁਰਮੁਖੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਮੋਟਾ ਮੋਟਾ ਜੇ ਇਤਿਹਾਸ ਕਹਿਣਾ ਹੋਵੇ ਨਾ ਮੋਟਾ ਮੋਟਾ ਗੁਰਬਾਣੀ ਨੂੰ ਨਾਲ ਲੈ ਕੇ ਤੇ ਘੱਟੋ ਘੱਟ 8 ਦਿਨ ਦਾ ਸਮਾਂ ਚਾਹੀਦਾ ਇਹ ਤੇ ਆਪਾਂ ਦੂਰੋਂ ਖੜ ਕੇ ਤੱਕੀ ਇੱਕ ਚੀਜ਼ ਅੰਦਰ ਨਹੀਂ ਅਜੇ ਆਪਾਂ ਬੜੇ ਕਿੰਨਾ ਵਿਸ਼ਾਲ ਤੇ ਕਿੰਨਾ ਗਹਿਰ ਗੰਭੀਰ ਤੇ ਉੱਚਾ ਇਤਿਹਾਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਫਿਰ ਬਾਣੀ ਲੈ ਲਓ ਗੁਰਮੁਖੋ ਬਾਣੀ ਦੀ ਵਿਚਾਰ ਤੇ ਇਤਿਹਾਸ ਨਾਲੋਂ ਵੀ ਜ਼ਿਆਦਾ ਲੋੜੀਂਦੀ ਹੈ ਕਦੋਂ ਕਰਾਂਗੇ ਆਪਾਂ ਕਦੋਂ ਟਾਈਮ ਕੱਢਾਂਗੇ ਕਦੋਂ ਸਮਾਂ ਆਏਗਾ ਕਿ ਜਦੋਂ ਸਾਡੇ ਮਨ 'ਚ ਇੱਦਾਂ ਦੇ ਚਾਅ ਪੈਦਾ ਹੋਣਗੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਸੀਂ ਸਭ ਕੁਝ ਛੱਡ ਕੇ 8 ਦਿਨ ਜ਼ਿੰਦਗੀ ਦੇ ਤੇਰੇ ਲੇਖੇ ਲਾਵਾਂਗੇ ਅਸੀਂ ਤੇਰੇ ਜੀਵਨ ਦੇ ਹਰ ਕਦਮ ਤੋਂ ਜਿਹੜਾ ਕ੍ਰਾਂਤੀਕਾਰੀ ਸੀ ਇਨਕਲਾਬੀ ਕਦਮ ਸੀ ਉਹਦੇ ਤੋਂ ਜਾਣੂ ਹੋਵਾਂਗੇ ਤੇ ਉਹਨਾਂ ਕਦਮਾਂ ਦੇ ਜਿਹੜੇ ਨਿਸ਼ਾਨ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਤੁਰਨ ਦਾ ਯਤਨ ਕਰਾਂਗੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਦਾ ਇਸ਼ਾਰਾ ਹੋਇਆ ਮੈਂ ਇੱਕੋ ਹੀ ਬੇਨਤੀ ਕਰਕੇ ਸਮਾਪਤੀ ਕਰਾਂਗਾ ਗੁਰਮੁਖੋ ਦਿੱਲੀ ਦਾ ਚਾਂਦਨੀ ਚੌਂਕ ਇਹ ਠਾਣਾ ਸੀ ਗੁਰਮੁਖੋ ਕਤਲਗਾਹ ਸੀ ਦੇਖੋ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਬਖਸ਼ਿਸ਼ ਉਹ ਥਾਣਾ ਉਹ ਕਤਲਗਾਹ ਜਿਹਦਾ ਨਾਮ ਸੁਣ ਕੇ ਲੋਕੀ ਮੂੰਹ ਦੂਜੇ ਪਾਸੇ ਨੂੰ ਕਰ ਲੈਂਦੇ ਆ ਥਾਣੇ ਆਪਣੇ ਚ ਜਾਣਾ ਚਾਹੁੰਦਾ ਕੋਈ ਨਹੀਂ ਕਤਲਗਾਹ ਜਿੱਥੇ ਲੋਕਾਂ ਨੂੰ ਫਾਂਸੀ ਦਿੱਤੀ ਜਾਂਦੀ ਹੋਵੇ ਕਤਲ ਕੀਤਾ ਜਾਂਦਾ ਹੋਵੇ ਉਸ ਪਾਸੇ ਨੂੰ ਕੋਈ ਦੇਖਣਾ ਚਾਹੁੰਦਾ ਨਹੀਂ ਹੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੁਸੀਂ ਕਿੰਨੀ ਕਿਰਪਾ ਕੀਤੀ ਜਿਹੜੇ ਥਾਣੇ ਵੱਲ ਲੋਕੀ ਦੇਖਣਾ ਨਹੀਂ ਸੀ ਚਾਹੁੰਦੇ ਤੁਸੀਂ ਉਸ ਥਾਣੇ ਨੂੰ ਮੱਥਾ ਟੇਕਣ ਯੋਗ ਬਣਾ ਦਿੱਤਾ ਸਾਰੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਇੱਥੇ ਹੀ ਉਹ ਥਾਣਾ ਸੀ ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ ਹੈ ਬੋਲੋ ਵਾਹਿਗੁਰੂ ਚਾਂਦਨੀ ਚੌਂਕ ਵਾਲਾ ਉਹ ਸਥਾਨ ਜਿਹੜਾ ਥਾਣਾ ਸੀ ਕਤਲਗਾਹ ਸੀ ਜਿੱਥੇ ਲੋਕਾਂ ਦੇ ਕਤਲ ਕੀਤੇ ਜਾਂਦੇ ਸੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਦੁਨੀਆਂ ਦੇ ਲੋਕੋ ਮੈਂ ਆਪਣਾ ਸੀਸ ਕੁਰਬਾਨ ਕਰਕੇ ਜਿੱਥੇ ਲੋਕਾਂ ਦਾ ਜੀਵਨ ਖੋਇਆ ਜਾਂਦਾ ਸੀ ਮੈਂ ਉੱਥੋਂ ਜੀਵਨ ਵੰਡਣਾ ਸ਼ੁਰੂ ਕਰਾਂਗਾ ਉੱਥੋਂ ਜੀਵਨ ਵੰਡਿਆ ਜਾ ਰਿਹਾ ਕਾਜੀ ਬਹਾਬੂਦੀਨ ਸਾਹਮਣੇ ਖੜਾ ਸਮਾਣੇ ਦੇ ਰਹਿਣ ਵਾਲਾ ਜਲਾਦ ਜਲਾਲੂਦੀਨ ਉਹ ਸਾਹਮਣੇ ਖੜਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਦੋ ਸ਼ਰਤਾਂ ਠੁਕਰਾ ਦਿੱਤੀਆਂ ਨੇ ਕਰਾਮਾਤ ਨਹੀਂ ਦਿਖਾਵਾਂਗੇ ਦੀਨ ਇਸਲਾਮ ਨਹੀਂ ਕਬੂਲ ਕਰਾਂਗੇ ਤੀਜੀ ਸ਼ਰਤ ਮੰਨ ਲਈ ਹੈ ਸ਼ਹੀਦ ਹੋਣ ਵਾਲੀ ਠੀਕਰਾ ਭੰਨ ਦਿਆਂਗੇ ਆਪਣੇ ਸਰੀਰ ਦਾ ਤੇਗ ਨੂੰ ਤਿੱਖਾ ਕੀਤਾ ਜਾ ਰਿਹਾ ਹੈ ਕਾਜੀ ਸਮਝਾ ਰਿਹਾ ਤੇ ਜਲਾਦ ਡਰਾ ਰਿਹਾ ਹੈ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉੱਥੇ ਬਚਨ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਦੇਖੋ ਪ੍ਰਮਾਤਮਾ ਨੇ ਕਿੱਦਾਂ ਦੇ ਸੰਯੋਗ ਬਣਾਏ ਨੇ ਆਪਣੇ ਕਿਹੜੀ ਥਾਂ ਤੇ ਮਿਲਾਇਆ ਆਪਾਂ ਮਹਾਰਾਜ ਜੀ ਕਹਿਣ ਲੱਗੇ ਕਾਜੀ ਸਾਹਿਬ ਜੀ ਤੁਸੀਂ ਖਾਨਦਾਨੀ ਫਤਵੇ ਪੜ੍ਹਨ ਵਾਲੇ ਇਹ ਜਲਾਦ ਜਲਾਲੂਦੀਨ ਇਹ ਖਾਨਦਾਨੀ ਜਲਾਦ ਹੈ ਇਹਦੇ ਵੱਡੇ ਵੀ ਇਹ ਕੰਮ ਕਰਦੇ ਆਏ ਤੁਸੀਂ ਫਤਵੇ ਪੜ੍ਹਨ ਵਾਲੇ ਵੀ ਖਾਨਦਾਨੀ ਤੁਸੀਂ ਜਲਾਦ ਤੇਗ ਚਲਾਉਣ ਵਾਲੇ ਵੀ ਖਾਨਦਾਨੀ ਤੇ ਮੈਨੂੰ ਤਰੇਗ ਦੀ ਸ੍ਰੀ ਸਾਹਿਬ ਦੀ ਚਮਕ ਤੋਂ ਡਰਾਉਣ ਦਾ ਯਤਨ ਨਾ ਕਰੋ ਮੈਂ ਸ਼ਹੀਦ ਵੀ ਖਾਨਦਾਨੀ ਹਾਂ ਮੈਂ ਸ਼ਹੀਦਾਂ ਦੇ ਖਾਨਦਾਨ ਵਿੱਚੋਂ ਹਾਂ ਮੇਰੇ ਦਾਦਾ ਜੀ ਲਾਹੌਰ ਦੀ ਤੱਤੀ ਦਵੀ ਤੇ ਬੈਠ ਕੇ ਇਹ ਪੂਰਨੇ ਪਾ ਗਏ
तेरा किया मीठा लागे हर नाम पदार्थ नानक मांगे। एक भजन और कीता महाराज जी ने, कहंदे फतवे पढ़न वाले हो तलवारां चलाउण वाले हो इत्थे थोड़ा जिहा अपना रिश्ता हुण बदल जाणा अगे वास्ते। महाराज जी ने वचन पता की कीता, महाराज सच्चे पातशाह जी कहंदे फतवे पढ़न वाले भी नहीं रहणगे जलाद भी नहीं रहणगे पर मेरे खानदान दे विच्चों शहीद कदे मुकणगे नहीं, रहिंदी दुनिया तक मेरे घर विच शहीद पैदा हुंदे रहणगे। तुसीं मुक जाणा है पर गुरु नानक दे घर विच शहीद होण वाले नहीं मुकणे। जदों भी धर्म की राखी वास्ते मनुखता की राखी वास्ते लोड़ पवेगी एक गुरु नानक दे लाए हुए बगीचे दे विच शहीदां दे फुल खिड़दे रहणगे। गुरमुख हफ्ता शुरू हो रहा है, शहीदी हफ्ता, वड्डे साहिबजादियां दी शहादत, छोटे साहिबजादियां दी शहादत, धन माता गुजर कौर जी की शहादत का दिन आ रहा है। पहला भी बड़ी बारी आया है, आके लंघ ना जाए गुरमुखो, आके कि लंघ ना जाए, कि लंगरां तक सीमित साड़ी सोच ना रह जाए। आओ अहद करिए, वादा करिए, सतगुरु सच्चे पातशाह जी आप जी ने साडे वास्ते जो रस्ता बनाया है, साडे जीवन नूं सुखाला बनाउण वास्ते इतनियां वड्डियां आप जी ने कुर्बानियां दित्तियां, सच्चे पातशाह जी कृपा करियो, बख्शिश करियो, रहमत करियो। असीं इन्हां समागमां नूं मनाउंदिआं होइआं तेरी सिक्खी दे धारनी बन के, नाम दे बाणी दे अभ्यासी बन के, गल्लां बातां तों फुरनिआं तों तरंगां तों मन दीआं अमंगां तों उपर उठ के गैर गंभीरता विच रह के सिक्खी नूं कमाउण वाले बन जाइए सच्चे पातशाह, इह साडे ते बख्शिश करिओ। आओ इत्थे समाप्ति, समां बहुत हो गया है, विचार करदिआं कीर्तन करदिआं अनेक प्रकार दीआं गलतियां भुल्लां चुक्कां बेअदबियां हो जांदियां हन, संगत बख्शणहार है, गुरु पातशाह जी बख्शिंद हन। दो मिनट सारी संगत सिमरन करांगे आपां, चौंकड़े लाओ सारे। गुरु तेग बहादुर महाराज जी दे आखे लगे मेरे नहीं लगना, स्वामी को ग्रह ज्यों सदा स्वान तजत नहीं नित, नानक ए विद हर भजो एक मन होए एक चित। एक मन, नेत्र बंद करो सारे, गुरु तेग बहादुर सच्चे पातशाह जी दे चरण फड़िए। गुरु ग्रंथ साहिब महाराज जी दे अंदर सब तो जिहड़ा आखरी वचन है महाराज सच्चे पातशाह जी दा, राम नाम उर मैं गयो, हिरदे नाल फड़ो नाम नूं, जां कै सामने कोई जे सिमरत संकट मिटै दरस तहारो होए। बस इको ही पंक्ति दे विच, इको ही दवाई दे विच सारे दुखां दा इलाज दसदा, जिन्नू सिमर के जिन्नू चेते करके दुनिया दे सारे संकट मिट जाणगे, ते उस घट घट विच वसण वाले परमात्मा दे नाल सदीवी सांझ पै जाएगी। ओ कम आपां सारे मिल के करिए फिर, आनंद साहिब जी दा कीर्तन अरदास हुकमनामा साहिब, गुरु पातशाह जी दे पावन स्वरूपां नूं निघी वधाईगी, ते फिर आपां जाणा है सारे बड़े प्यार दे नाल, कोई रसना वांझी ना रहे जी। सतनाम श्री वाहे गुरु साहिब जी, सतनाम श्री वाहे गुरु साहिब जी, सतनाम श्री वाहे गुरु साहिब जी, सतनाम श्री वाहे गुरु साहिब जी। सारे बोलो सतनाम, सारी संगत बोलो
वाहे गुरु वाहे गुरु वाहे गुरु वाहे
ਕਰਮੀ ਆਪੋ ਆਪਣੀ ਕੇ ਦੇ ਡੈ ਕੇ
ਨਾ ਸਕਦ